हेलो। ओके बच्चों, गुड मॉर्निंग। वंस अगेन वी आर मीटिंग हेयर फॉर द सब्जेक्ट ऑफ ऑप्टिकल फाइबर कम्युनिकेशन। लास्ट टाइम वी मेड डिस्कशन ऑन एफ टी टी एक्स फाइबर टू दी। दिस एक्स दिस कैन बी अ होम, दिस कैन बी ए प्रीमिसेस, दिस कैन बी ए बेस और बिल्डिंग, दिस कैन बी ए कर्व, दिस कैन बी ए नोड, दिस कैन बी ए सो देर आर नंबर ऑफ ऑप्शंस एक्स। So this is unknown, but you can fill this. This can be a fiber to the home. This can be a fiber to the curb. This can be a fiber to the cabinet, even, right? Fiber to the premises. Fiber to the base, right? So last time we made discussion on even recently last year, perhaps this year in the early months of this year, Government of India with the help of some corporate, private companies, peoples, those who are having a rich background. So they are going to set up the infrastructure. In fact, they are deploying the optical fiber, I think in 20, 16 lakhs to 26 lakh villages by the coming this year, or maybe within 1 or 2 years. So I mean, all the people who are sitting at remote areas, they can avail the facility of communication. So this is another contribution towards digital India, right? Okay. So those who are spending or those who are investing in this particular field, I mean optical fiber, definitely they will earn the revenue. So it will indirectly contribute towards the enhancement of GDP, gross domestic product, right? ਘਰ ਦੀ ਜਿਹੜੀ ਆਪਾਂ ਉਹਦੇ ਵਿੱਚ ਕਿੰਨਾ ਅਸਰ ਪਾਇਆ। ਸੋ ਮੈਂ ਉਦੋਂ ਗੱਲ ਵੀ ਕੀਤੀ ਸੀ, ਠੀਕ ਹੈ, ਜਿੱਦਾਂ ਨਿਊ ਇੰਪਲਾਇਰ ਅਟਰੈਕਸ਼ਨ, ਇੰਪਲਾਇਰ ਐਕਸਪੈਂਸ਼ਨ, ਇੰਪਲਾਇਰ ਰਿਟੈਂਸ਼ਨ, ਹੋਮ ਬੇਸਡ ਬਿਜ਼ਨਸ। ਇਹਦੇ ਵਿੱਚ ਇਹ ਆ ਵੀ ਫਾਈਬਰ ਕਿਸ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦਾ, ਇਹ ਜਿਹੜਾ ਬਿਜ਼ਨਸ ਫਾਈਬਰ ਦੇ ਬੇਸ ਤੇ ਰਨ ਕਰਨਾ। ਐਕਚੁਅਲੀ ਕੀ ਹੈ, ਫਾਈਬਰ ਦੇ ਇੱਕ ਟਰਾਂਸਮਿਸ਼ਨ ਮੀਡੀਆ ਆ, ਤੇ ਟਰਾਂਸਮਿਸ਼ਨ ਮੀਡੀਆ ਦਾ ਮਤਲਬ ਹੈ ਹਰ ਇੱਕ ਨੂੰ ਅੱਜ ਇੰਟਰਨੈਟ ਚਾਹੀਦਾ, ਬੈਂਡਵਿਡਥ ਚਾਹੀਦੀ ਆ ਆਪਣਾ ਡਾਟਾ ਭੇਜਣ ਲਈ ਤੇ ਡਾਟਾ ਡਾਊਨਲੋਡ ਕਰਨ ਵਾਸਤੇ। ਤੋ ਡਾਟਾ ਦੀ 3 ਤਰ੍ਹਾਂ ਦੀ ਨੇਚਰ, ਵੌਇਸ ਵੀਡੀਓ ਡਾਟਾ, ਠੀਕ ਹੈ, ਵੌਇਸ ਵੀਡੀਓ ਤੇ ਡਾਟਾ ਟੈਕਸਟ, ਰਾਈਟ। ਚਲੋ ਆ ਹੁਣ ਗਲੋਬਲ ਰੇਸ ਟੂ ਦੀ ਫਿਊਚਰ, ਐਫ ਟੀ ਟੀ ਐਕਸ ਸਬਸਕ੍ਰਾਈਬਰਸ ਨਾਓ ਐਂਡ ਇਨ 2021। ਇਹਦੇ ਬਾਰੇ ਮੈਂ ਪਹਿਲਾਂ ਗੱਲ ਦੱਸੀ ਸੀ, ਦੇਖੋ ਉਹਨੇ ਨਾਰਥ ਅਮਰੀਕਾ ਦੇ ਵਿੱਚ, ਵੈਸਟਰਨ ਯੂਰਪ, ਈਸਟਰਨ ਸੈਂਟਰਲ ਯੂਰਪ, ਏਸ਼ੀਆ ਪੈਸੀਫਿਕ, ਲੈਟਿਨ ਅਮਰੀਕਾ, ਮਿਡਲ ਈਸਟ, ਅਫਰੀਕਾ ਦੇ ਵਿੱਚ ਵੀ ਉਹਨਾਂ ਨੇ, ਇਹਦੇ ਵਿੱਚ ਤੁਸੀਂ ਨੋਟ ਕਰੋ ਕਿ 58% ਕਹਿੰਦਾ ਫਾਸਟੈਸਟ ਗਰੋਇੰਗ ਕੰਟਰੀ US ਤੇ ਕੈਨੇਡਾ ਆ 2017 ਤੇ 2021 ਦੇ ਵਿੱਚ। ਹੋਰ ਵੀ ਮਤਲਬ ਤੁਸੀਂ ਥੋੜ੍ਹਾ ਜਿਹਾ ਨੂੰ ਐਕਸਪੈਂਡ ਕਰਦਾ, ਦੇਖੋ। ਹਾਂ ਯੈਸ, ਇਹ ਮਿਲੀਅਨਸ ਦੇ ਵਿੱਚ ਕਿਹਾ ਕਿ ਪਹਿਲਾਂ 161 ਸੀ 2017 'ਚ, ਹੁਣ 2021 ਤੱਕ 255 ਮਿਲੀਅਨਸ ਜਿਹੜੀ ਆ ਲੋਕਾਂ ਨੂੰ ਐਸ ਸੀ ਦੀ ਫੈਸਿਲਿਟੀ ਮਿਲੇਗੀ। ਫਾਸਟੈਸਟ ਗਰੋਇੰਗ ਕੰਟਰੀਜ਼, ਐਫ ਟੀ ਟੀ ਐਕਸ ਦੀ ਗੱਲ ਕਰਦਾ ਉਹ। ਤੋ ਸੋ ਇਹਦੇ ਵਿੱਚ ਕੈਨੇਡਾ ਤੇ US ਜਿਹੜੇ ਆ ਉਹ ਟੌਪ ਕੰਟਰੀਜ਼ ਨੇ। 58% ਗਰੋਥ ਹੈ, ਕਿਉਂਕਿ ਨੌਰਥ ਅਮਰੀਕਾ ਦੇ ਵਿੱਚ ਕੈਨੇਡਾ, ਅਮੈਰੀਕਾ ਤੇ ਮੈਕਸੀਕੋ, ਔਰ ਉਸ ਤੋਂ ਬਾਅਦ 146% ਦੇਖੋ ਗਰੋਥ ਹੈ ਵੈਸਟਰਨ ਯੂਰਪ ਦੇ ਵਿੱਚ, ਜਿਹੜੀ ਫਾਸਟੈਸਟ ਗਰੋਇੰਗ ਕੰਟਰੀ ਆ। ਤੁਸੀਂ ਦੇਖੋ 17 ਤੇ 2021 ਦੀ ਕੰਪੈਰੀਜ਼ਨ ਦੇਖੋ, ਠੀਕ ਹੈ, ਮਿਲੀਅਨਸ ਦੀ ਗੱਲ ਕਰ ਰਿਹਾ ਉਹ। ਬੈਲਜੀਅਮ, UK ਤੇ ਫਰਾਂਸ ਹੈ, ਟੌਪ 3 ਜਿਹੜੀਆਂ ਕੰਟਰੀਜ਼ ਆ, ਸਪੇਨ, ਫਰਾਂਸ ਤੇ ਸਵੀਡਨ ਹੈ। ਇਸ ਤਰੀਕੇ ਨਾਲ ਇੱਧਰ ਵੀ ਫਾਸਟੈਸਟ ਗਰੋਇੰਗ ਕੰਟਰੀ। ਸੋ ਇਹ ਬਿਜ਼ਨਸ ਟ੍ਰੈਂਡ ਹੈ, ਯਾਨੀ 36% ਗਰੋਥ ਹੈ, ਇੱਧਰ 38% ਗਰੋਥ ਹੈ ਏਸ਼ੀਆ ਪੈਸੀਫਿਕ, ਇੰਡੋਨੇਸ਼ੀਆ, ਫਿਲੀਪਾਈਨਸ, ਇੰਡੀਆ, ਚਾਈਨਾ, ਜਪਾਨ, ਸਾਊਥ ਕੋਰੀਆ, ਟੌਪ 3 ਕੰਟਰੀਜ਼ ਨੇ। ਲੈਟਿਨ ਅਮਰੀਕਾ ਦੇ ਵਿੱਚ ਬ੍ਰਾਜ਼ੀਲ, ਮੈਕਸੀਕੋ, ਬ੍ਰਾਜ਼ੀਲ, ਕੋਲੰਬੀਆ, ਚਿਲੀ, ਔਰ ਮਿਡਲ ਈਸਟ ਐਂਡ ਅਫਰੀਕਾ ਦੇ ਵਿੱਚ ਇਜ਼ਰਾਈਲ, ਇਰਾਨ, ਮੋਰੋਕੋ, UAE, ਸਾਊਦੀ ਅਰੇਬੀਆ, ਸਾਊਥ ਅਫਰੀਕਾ। ਸੋ ਐਵਰੀਬਾਡੀ ਇਜ਼ ਸ਼ਿਫਟਿੰਗ ਟੁਵਾਰਡ ਐਫ ਟੀ ਟੀ ਐਕਸ, ਠੀਕ ਹੈ। ਉਹ ਕੰਪਨੀਜ਼ ਵੀ ਦੇਖੋ ਗਰੋਥ ਦੇਖੋ, ਤੋ ਏਸ਼ੀਆ ਪੈਸਿਫਿਕ ਤੇ ਅਜੇ ਗਰੋਥ ਘੱਟ ਹੈ, ਲੈਟਿਨ ਅਮਰੀਕਾ ਵਿੱਚ ਵੀ 89% ਹੈ, ਮਿਡਲ ਈਸਟ ਵਿੱਚ 60% ਹੈ। ਕਿਉਂਕਿ ਅਸੀਂ ਡਿਵੈਲਪਿੰਗ ਕੰਟਰੀਜ਼ ਹੈ, ਤੋ ਜਪਾਨ ਇਹਦੇ ਵਿੱਚ ਐਡਵਾਂਸ ਹੈ, ਸਾਊਥ ਕੋਰੀਆ ਵੀ ਐਡਵਾਂਸ ਹੈ, ਈਵਨ ਚਾਈਨਾ ਵੀ ਐਡਵਾਂਸ ਹੈ। ਇਸੇ ਕਰਕੇ ਉਹਨਾਂ ਲਿਖਿਆ ਕਿ ਇਹ ਥ੍ਰੀ ਟੌਪ 3 ਕੰਟਰੀਜ਼ ਨੇ। 17 ਦੇ ਵਿੱਚ ਅੱਜ ਤੁਸੀਂ ਦੇਖੋ 347 ਮਿਲੀਅਨ ਸੀਗੇ ਤੇ ਹੁਣ 490। ਸੋ ਕਿਉਂਕਿ ਪਾਪੂਲੇਸ਼ਨ ਵੀ ਜ਼ਿਆਦਾ, ਉਸ ਹਿਸਾਬ ਨਾਲ ਲੋਕਾਂ ਨੂੰ ਅਸੈਸ ਵੀ ਜ਼ਿਆਦਾ ਦੇਣਾ ਪਾ।
चलो ये उन्हें गल करता भी कहता 1 बिलियन सबसक्राइबर बट 2021 देखो 1 खरब 1 खरब के करीब साइबर सबसक्राइबर हो जाएंगे 2021 तक एफ टी टी एक्स के नाल ठीक है सारे घर के फाइबर पहुँच जाएगा सो अनेबलिंग द डिजिटल ट्रांसफॉर्मेशन एंड डिलीवरिंग फ्यूचर प्रोस्पैरिटी राइट तो ये जनरल दियाँ गल् ठीक है तो हम फ्रॉम चैप्टर 2 दे विच फ्रॉम फंडामेंटल्स टू रियल वर्ल्ड चॉइसिस की है रियल वर्ल्ड चॉइसिस दे विच देखो फंडामेंटल्स का सिंपल वो ही पूछा सी लाइट की है लाइट की ट्रैवलिंग स्पीड की है ठीक है लाइट नू ट्रैवल करने वास्ते केड़ा मीडियम चाहिए फाइबर ऑप्टिक केबल है केबल किस तरह की होंगे ये आप पहले डिस्कस कर चुके हैं कोर है कोर के उपर कलैड है कलैड के उपर कोटिंग है कोटिंग के उपर फिर उन्होंने मजबूत रखने वास्ते स्ट्रेंथनिंग की है एरामिड यांस के नाल बाद आउटर जैकट लगाई है ये आप पहले डिस्कस कर चुके हैं हाँ स्टूडेंट्स पता जपजीत हैलो हाँ जी हाँ जी सर हाँ सो की बेनीफिट्स की है फाइबर ऑप्टिक्स से वही वेरी हाई बैंडविड्थ है ह्यूज वॉल्यूम ऑफ डाटा लेके जाएगी लो लेटेंसी मीनस डाटा ट्रांसपोर्ट जो अननोटिसेबल है डिले बहुत घट है ही नहीं मिनिमल अटेन्यूएशन है समॉल लाइट वेट है इम्यून टू इलेक्ट्रोमैगनेटिक इंटर ये भी पहले आप कर चुके पहले चैप्टर के सारा कुछ राइट प्रोपगेशन ऑफ लाइट ये भी कर चुके हैं कि इस तरीके ने मल्टी मोड सिंगल मोड फाइबर कि जा रही है फिर वेवलेंथ की गल की है कि लाइट है जी किस तरीके ने ट्रैवल कर दी है टोटल इंटरनल रिफ्लैक्शन कंडीशन जी फुल फुल होनी चाहिए टी आई आर सो ये जनरल जी गल पहले मल्टीप्लैक्सिंग टैक्नीक्स की गल कर लें जिन्हें नंबर ऑफ यूजर है जिदा मैं कहाँ जपजीत है किरण है सौरभ शर्मा है जी एस केड़ा है होर 25-30-50 हजार ही बंदे आ रहे हैं जिथे जो सारे यूजर्स ने सारे आप अपना डाटा भेजना चाहते हैं ट्रांसपोर्ट करना चाहते हैं तो वह सारा जो यूजर्स वाला डाटा जो हम मैं मोबाइल चला रहा जिदा आप ही मैं हम थोड़े ना कम्यूनीकेट कर रहा ठीक है ना जी तो ये भी सानू असी नैटवर्क फैसिलिटी यूज कर रहे हैं IoT यूज कर रहे हैं इंटरनेट ऑफ थिंग्स ठीक है सो मल्टीप्लैक्सिंग टैक्नीक्स के टोटल ट्रांसमिशन कपैसिटी ऑफ एन ऑप्टिकल फाइबर इज वास्ट एंड आइडली शुड बी शेयर्ड बाई मल्टीपल कस्टमर्स सो ए टेक्नोलॉजी कॉल्ड मल्टीप्लैक्सिंग अलाउज ए सिंगल फाइबर टू बी यूज टू ट्रांसपोर्ट मल्टीपल सिग्नल और सर्विसज एक फाइबर के उपर हजार ही सिग्नल सुट दो भावे ठीक है क्योंकि वो बैंडविड्थ बहुत है तो 3-4 तरह की मल्टीप्लैक्सिंग है टाइम डोमेन मल्टीप्लैक्सिंग है वेवलेंथ डिवीजन मल्टीप्लैक्सिंग है तो जे आ देखो टाइम डोमेन मल्टीप्लैक्सिंग क्रिएटिंग ए ट्रेन विद वेगॉन्स ऑन द वेगॉन्स ऑन द इनफॉर्मेशन रेलवे जिदा उन्हें एक एग्जाम्पल दी है वे ट्रेन एज ए होल एक कैरियर है जेडे वो कोच है ज वेगॉन है वेगन नहीं बोलते कहना वे बोगियां जिन्होंने असं पंजाबी कह दें है उन्होंने सारे जो जो बैठी वो इनफॉर्मेशन है पता लग गया ना हैलो हाँ बच्चे हाँ जी सर उन्हें टाइम डोमेन मल्टीप्लेक्सिंग की गल कितना एग्जाम्पल देकर दी क्रिएटिंग ए ट्रेन विद वेगॉन्स ऑन द इनफॉर्मेशन रेलवे देखो विद TDM द सर्विसेज फॉर डिफरेंट कस्टमर्स आर सेंट TDM दे नाल की है सर्विसेज फॉर डिफरेंट कस्टमर्स आर सेंट एंड रिसीव्ड एट पैकेजेस इन द स्पेसिफिक टाइम स्लॉट्स TDM दे विच आपां PC च पढ़िया से ना बी फ्रेम्स की फॉर्म दे विच टाइम स्लॉट पहला वंड दित्ती जांदी उहदे विच फ्रेम्स दित्ते जांदे आ फ्रेम्स दे विच की आ इनफॉर्मेशन है जिन्ना सारा यूजर का डाटा वो असीं फ्रेम्स बना के उहदे विच भेजदे आ ना फिर उहदे उपर हैडिंग भी कर दी दी आ टाइम डोमेन मल्टी दी सर्विसेज फॉर डिफरेंट कस्टमर्स आर सेंट एंड रिसीव्ड एज पैकेजेस इन स्पेसिफिक टाइम स्लॉट्स TDM कैन बी कंपेयर्ड एज ए ट्रेन विद सेवरल वेगॉन्स विद ईच वेगॉन कंटेनिंग ए सर्टन अमाउंट ऑफ इनफॉर्मेशन फॉर स्पेसिफिक कस्टमर ठीक है ना मान लो एक ट्रेन के 25 डब्बे आ 25 बोगियां आ जां 25 वेगॉन्स है तो हर हर एक दे विच जिहड़ा एक जिहड़ी एक वेगॉन आ उस च भी इनफॉर्मेशन है स्पेसिफिक कस्टमर वास्ते The wagons travel in sequence over the information railway at the end of the line. Then wagons nu apan separate kar dende ne kede nalo engine de nalo oh yes obviously jada carrier hai ode nalo information launa theek nahi carrier da role ta leke jana to train as a whole carrier hai theek nahi oh ki hai light as a carrier hai par assi dekhde ha ki har ek user nu time slot vi deti eh hegi ta related ode nal hi hai इतने असं यू कह लिए ऑप्टिकल टाइम डोमेन मल्टीप्लैक्सिंग इदा कह सकते हैं सो वेगॉन्स ट्रैवल इन द सीक्वेंस ओवर द इनफॉर्मेशन रेलवे एट द एंड ऑफ द लाइन द वेगॉन्स आर सेपरेटेड एंड डिलीवर टू द करेक्ट कस्टमर TDM टेक्नोलॉजी यूज्ड इन लॉन्ग हॉल पॉइंट टू प॑इंट नेटवर्क्स बट आल्सो इन FTTH पैसिव ऑप्टिकल नेटवर्क पॉन पैसिव ऑप्टिकल नेटवर्क सो TDM टेक्नोलॉजी लोंग हॉल पॉइंट टू पॉइंट नेटवर्क यूज की भी जाती है पर ये असी
FTTH जिहदे विच पॉन नैटवर्कस की जरूरत है। पॉन मीनस पैसिव ऑप्टिक नैटवर्क, असी स्प्लिट करना एक्चुअली, यह मैं तुम्हें ये बारे दसदा। बट आलसो इन FTTH पॉन नैटवर्कस मल्टीप्लैक्सिंग एंड डीमल्टीप्लैक्सिंग इज डन इन द इलैक्ट्रॉनिक इक्विपमेंट ओबियसली सच एज OLT। तो OLT का मतलब है ऑप्टिकल लाइन टर्मीनेशन या टर्मीनल इन द सेंट्रल ऑफिस। तो सेंट्रल ऑफिस के OLT लिख रखे आ उत्ते असी मल्टीप्लैक्सिंग करते हैं या डीमल्टीप्लैक्सिंग भी कर सकते हैं। जो अप दो तरह की स्ट्रीमिंग होंगी है, एक डाउन स्ट्रीमिंग है अप स्ट्रीमिंग, मैं तुम्हें अगे दसदा थोड़ा जहा। तो सेंट्रल ऑफिस के मेन जो इक्विपमेंट है OLT ऑप्टिकल लाइन टर्मीनेशन, जितने असी बहुत सारे यूजर के डाटे को मल्टीप्लैक्स करके इन द सेंट्रल ऑफिस OLT वो है। एंड ONU जो कौन है ऑप्टिकल नैटवर्क यूनिट जो सबसक्राइबर एंड पर है, ठीक है। सबसक्राइब असल की है OLT एंड पर असं मल्टीप्लैक्सिंग करते हैं, तो ONU की करनी डीमल्टीप्लैक्सिंग। डीमल्टीप्लैक्सिंग जो जो यूजर है उन्होंने डाटा वह दे देना, पता लग गया। हैलो, हाँ जी सर, हाँ आ देखो उन्होंने एग्जाम्पल हाँ जी सर, हाँ उन्हें एग्जाम्पल दी है। एक पॉन नैटवर्क है, पॉन का मतलब पैसिव ऑप्टिकल नैटवर्क है। इतने पैसिव स्प्लिटर लगा हों, देखो पैसिव स्प्लिटर है 1:32 या 1:32 ऑप्टिकल फाइबर है वो 32 के स्प्लिट हो गया। इन्हें एक एग्जाम्पल दी है पैसिव स्प्लिटर की। पर यू है ना जी देखो यू कोई पैसिव जो स्प्लिटर है यू जी लाइट आ रही यू अगे कोई एनर्जाइज करने की जरूरत नहीं। एक्टिव जरा इतने पॉन लिखा ना पैसिव ऑप्टिकल नैटवर्क, जे वो एक्टिव एक्टिव ऑप्टिकल नैटवर्क भी हो सकता। जो एक्टिव ऑप्टिकल नैटवर्क है उत्थे असी जिहड़ा कंबाइनर या WDM या जो भी स्प्लिटर वगैरह या जिहड़ी उहदे विच इलैक्ट्रॉनिक्स है उहनू सानू सिग्नल देना पैंदा, एनर्जाइज करना पैंदा, पर पैसिव स्प्लिटर नू कुछ नहीं देना पैंदा। सो ये दा प्लस पॉइंट है। तो डाउन स्ट्रीम ट्रिपिंग दा मतलब डाउनलोड, डाउन स्ट्रीमिंग ट्रैफिक मीनस जिदा OLT है सेंट्रल ऑफिस दे विच पिया आ सारे यूजर का डाटा आ रहा, ठीक है ना। तो पैसिव स्प्लिटर ने आ जरा ONU 1 ONU 2 ONU 3 ए हैगा आ जिहड़ा ऑप्टिकल नैटवर्क यूनिट 1 ऑप्टिकल नैटवर्क यूनिट 2 ऑप्टिकल नैटवर्क यूनिट 3 ये सारा सबसक्राइबर का एंड आ। हुण मान लो इतो स्प्लिट होकर डाटा जा रहा जिदा 1 इहनू देता दूजा इहनू देता तीजा इहनू देता, पता लग गया। सो ये पॉन है पैसिव ऑप्टिकल नैटवर्क है, पर यह FTTH की हैगी फाइबर टू द होम है तो वो एग्जाम्पल है। सो FTTH के फाइबर टू द होम के फाइबर टू द एक्स के पॉन नैटवर्क की जरूरत है, यानी पैसिव ऑप्टिकल नैटवर्क की जरूरत है डाउन स्ट्रीम ट्रैफिक वेले भी। तो अपस्ट्रीम, अपस्ट्रीम की है सबसक्राइबर वालों डाटा आएगा, समझ आ गई। हैलो, हाँ जी हाँ जी सर, हाँ जी सर, हाँ देखो सब आ देखो एरो डायरेक्शन। तो इतने पैसिव स्प्लिटर की बजाय पैसिव कंबाइनर भी लिख सकते हैं, कोई गल नहीं। तो आ जिहड़ा पहले सबसक्राइबर का दूजे का तीजे का सारा डाटा आ रहा, ठीक है। तो यू असी मल्टीप्लैक्स करके उन्हें अगे नू दे देना कंबाइन करके OLT दे विच, तदे उन्हें वर्ड बोलिया सी। तो हुण OLT दे विच गां किहड़े यूजर नू डाटा जाना, तो ठीक है सेंट्रल ऑफिस के उधर भी उहदी डीमल्टीप्लैक्सिंग की जा सकती है। सो दोनों तरह दीआं प्रोविजन। सो ये पॉन की एक एग्जाम्पल है जी FTTH दे विच नैटवर्क यूज होंदे आ डाउन स्ट्रीम ट्रैफिक वेले भी तो अप स्ट्रीम वेले भी। क्लीयर? हैलो, हाँ जी सर, हाँ जी जपजीत, हाँ जी सर, हाँ जी। हाँ मल्टीप्लेक्सिंग टेक्निक्स की ने, ये तो वैसे तुहानू अंडरस्टूड है। जिदा हुण वेवलेंथ डिवीजन मल्टी उन्हें TDM की गल की सी, इत्थे वेवलेंथ डिवीजन मल्टीप्लेक्सिंग की, कहिंदा क्रिएटिंग ए मल्टीपल लेन्स ऑन द इनफॉर्मेशन हाईवे। जिदा हुण आ एग्जाम्पल दित्ती आ जिदा एक सड़क आ, आ देखो मल्टीपल लेन्स ऑन द इनफॉर्मेशन हाईवे एक सड़क है ना। जिदा आ कार इत्थे कहना आ लेन एक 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 तरह की ट्रैफिक वास्ते आ, दूजे तरह की ट्रैफिक वास्ते तीजे तरह की चौथे तरह की पंजवा। सो जिदा असं कही सिक्स लेनज आ, तो सिक्स लेन के जे असं कही साढ़े को 20 फुट की सड़क है वो बहुत दो लेन आ जाएगी 10-10 फुट दियाँ। पर जे असं कहने कि साढ़े को 100 फुट की सड़क है वो 8-10 लेनज आ गई, तो ट्रैफिक कैरिंग कपैसिटी वो लेन की ज मतलब जो हाईवे है वो घट रहेगी ज्यादा, शाबाश। हैलो जी सर, ट्रैफिक कैरिंग कपैसिटी मल्टीपल नैशनल इनफॉर्मेशन हाईवे ते जिन्नियां लेन ज्यादा होणगियां उहदी ट्रैफिक कैरिंग कपैसिटी ज्यादा रहेगी जां घट? ज्यादा घट गधा है खोता कहिंदा घट ज्यादा हैं, हां जी सर, ज्यादा घट ज्यादा इसदे उपर ज्यादा ट्रैफिक नहीं जाएगी। इदां ही ऑप्टिकल फाइबर की गल आ, उहने की कीता हुण वेवलेंथ डिवीजन मल्टीप्लेक्सिंग। वेवलेंथ की आ जिहड़ी
ਜਿਹੜੀ ਐਲੋਕੇਟਡ ਵੇਵ ਲੈਂਥ ਹੈ ਉਹਨੂੰ ਵੰਡ ਦਿੱਤਾ। ਜਿੱਦਾਂ ਮੰਨ ਲਓ ਸਪੋਜ਼ ਇੱਕ ਮੇਰੇ ਕੋਲ ਇੰਨੇ, ਜਿੱਦਾਂ ਮੈਂ ਕਹਾਂ ਵੀ 1550 ਤੋਂ ਲੈ ਕੇ 1610 ਜਾਂ 1530 ਤੋਂ ਲੈ ਕੇ 1560 ਤੱਕ 30 nanometer, 30 nanometer ਨੂੰ ਉਹਨੇ 40 ਚੈਨਲਾਂ ਵਿੱਚ ਵੰਡਤਾ। ਹਰ 40 ਚੈਨਲਾਂ ਦਾ ਲੈਮਡਾ 1 ਤੋਂ ਲੈ ਕੇ ਲੈਮਡਾ 40, ਲੈਮਡਾ 1, ਲੈਮਡਾ 2, ਲੈਮਡਾ 3। ਹੁਣ ਲੈਮਡਾ 1 ਕਿੰਨੀ ਕੈਰੀ ਕਰ ਰਿਹਾ? ਲੈਮਡਾ 1 ਆਪਣੇ ਆਪ 'ਚ ਵੇਵ ਲੈਂਥ ਹੈ, ਕਿਉਂਕਿ ਵੇਵ ਲੈਂਥ ਫਰੀਕੁਐਂਸੀ ਨਾਲ ਰਿਲੇਟਡ ਹੈ ਟੈਰਾਹਰਟਸ ਦੇ ਵਿੱਚ। ਤੋ ਕਿੰਨੀ ਇਨਫੋਰਮੇਸ਼ਨ ਉਹ ਕੈਰੀ ਕਰਕੇ ਲੈ ਕੇ ਜਾ ਰਿਹਾ, ਤੇ ਉਹ ਸਾਰਿਆਂ ਨੂੰ ਮਲਟੀਪਲੈਕਸ ਕਰ ਦੇਣਾ WTM ਦੇ ਵਿੱਚ। ਕਲੀਅਰ? ਜੀ ਹਾਂਜੀ ਸਰ। ਹਾਂ, ਵੇਵ ਲੈਂਥ ਡਿਵੀਜ਼ਨ ਮਲਟੀ, ਇਹ ਉਹਨੇ ਐਗਜ਼ਾਮਪਲ ਦਿੱਤੀ ਆ ਵੀ ਮਲਟੀਪਲ, ਜਿੱਦਾਂ ਕ੍ਰੀਏਟਿੰਗ ਮਲਟੀਪਲ ਲੇਨਸ ਔਨ ਦੀ ਇਨਫੋਰਮੇਸ਼ਨ ਹਾਈਵੇ। ਤੋ ਅਸੀਂ ਕੀ ਕਰਦਾ ਵੀ ਜਿੱਦਾਂ ਹੁਣ ਕਹਿੰਦਾ ਮਲਟੀਪਲ ਲੇਨਸ ਦਾ ਮਤਲਬ ਕਿ ਲੈਮਡਾ ਅਲੱਗ ਅਲੱਗ ਕਰ ਦੇਣੇ ਆ, ਸਪੇਸਿੰਗ ਥੋੜ੍ਹੀ ਥੋੜ੍ਹੀ ਗੈਪ ਦੇ ਦੇਣੀ ਆ। ਮੰਨ ਲਓ ਜਿੱਦਾਂ ਲੇਨ 1 ਤੇ ਲੇਨ 2 ਦੇ ਵਿੱਚ ਇੱਕ ਜਿੱਦਾਂ ਵਾਈਡ ਪੱਟੀ ਲਗਾਈ ਹੁੰਦੀ ਆ, ਜਾਂ ਅਸੀਂ ਕਹਿ ਲਈਏ ਥੋੜ੍ਹਾ ਜਿਹਾ ਗੈਪ ਰੱਖ ਲਓ, ਤਾਂ ਉਹ ਇੱਕ ਕਿਸਮ ਦਾ ਆ ਨਾ ਇੱਦਾਂ ਇਸ ਤਰੀਕੇ ਨਾਲ। ਤੋ ਕਹਿੰਦਾ ਵਿਦ ਵਿਦ WDM ਦੀ ਡਿਫਰੈਂਟ ਸਰਫਸਿਸ ਆਰ ਟਰਾਂਸਮਿਟਡ ਐਟ ਡਿਫਰੈਂਟ ਵੇਵ ਲੈਂਥਸ। ਕਲੀਅਰ? ਮੈਂ ਜਿੱਦਾਂ ਹੁਣ ਲੈਮਡਾ 1, ਲੈਮਡਾ 2, ਲੈਮਡਾ 3 ਉਹਦਾ ਗੱਲ ਕੀਤੀ ਹੈ ਨਾ, ਐਂਡ ਦੀਸ ਸਿਗਨਲਸ ਵਿਲ ਨਾਟ ਇੰਟਰਫੀਅਰ ਵਿਦ ਈਚ ਅਦਰ ਓਬਵੀਅਸਲੀ। ਵੀ ਕੁਡ ਕੰਪੇਅਰ WDM ਟੂ ਯੋਰ ਫਿਊਚਰਿਸਟਿਕ ਮਲਟੀ ਲੇਨ ਹਾਈਵੇ। ਕਹਿੰਦਾ ਮੈਂ ਇਹਨੂੰ ਇਹਦੇ ਨਾਲ ਕੰਪੇਅਰ ਕਰ ਸਕਦਾ। ਈਚ ਕਾਰ ਔਨ ਦੀ ਹਾਈਵੇ ਵੁੱਡ ਹੈਵ ਇਟਸ ਓਨ ਲੇਨ ਵੇਅਰ ਇਟ ਕੈਨ ਟਰੈਵਲ ਐਟ ਇਟਸ ਓਨ ਸਪੀਡ ਵਿਦਆਊਟ ਇੰਟਰਫੀਅਰੈਂਸ ਫਰੋਮ ਦੀ ਟ੍ਰੈਫਿਕ ਇਨ ਦੀ ਅਦਰ ਲੇਨਸ। ਕਲੀਅਰ? ਜਿਹੜਾ ਵੀ ਟ੍ਰੈਫਿਕ, ਹਾਂ ਉਹਦੀ, ਹਾਂਜੀ ਸਰ, ਹਾਂ, ਮੈਨੀ ਡਿਫਰੈਂਟ ਵੇਵ ਲੈਂਥਸ ਕੈਨ ਬੀ ਕੰਬਾਈਨਡ ਔਨ ਟੂ ਅ ਸਿੰਗਲ ਫਾਈਬਰ। ਬਹੁਤ ਸਾਰੀਆਂ ਡਿਫਰੈਂਟ ਵੇਵ ਲੈਂਥਸ ਨੂੰ ਕੰਬਾਈਨ ਕਰਦੇ ਨੇ ਸਿੰਗਲ ਫਾਈਬਰ ਤੇ ਯੂਜ਼ਿੰਗ ਅ ਡਿਵਾਈਸ, ਕਾਹਦੇ ਨਾਲ? ਕਾਲਡ ਮਲਟੀਪਲੈਕਸਰ, ਅਸੀਂ ਮਕਸ ਕਹਿੰਦੇ ਹਾਂ। ਔਨ ਦੀ ਰਿਸੀਵਿੰਗ ਐਂਡ ਕੰਬਾਈਨਡ ਸਿਗਨਲ ਨੂੰ ਅਸੀਂ ਅਨਸਕ੍ਰੈਂਬਲਡ ਕਰ ਦਈਦਾ, ਖੋਲ ਦਈਦਾ। ਅਨਸਕ੍ਰੈਂਬਲਡ ਮੈਨੇ ਖੋਲ ਦੇਣਾ, ਉਹ ਕਿਹਦੇ ਨਾਲ ਖੋਲਣਾ? ਅਸੀਂ ਡੀ ਮਲਟੀਪਲੈਕਸਰ ਦੇ ਨਾਲ। ਸੋ ਇਨ ਦਿਸ ਵੇ ਮੈਨੀ ਡਿਫਰੈਂਟ ਸਿਗਨਲ ਕੈਨ ਬੀ ਟਰਾਂਸਮਿਟਡ ਅਕ੍ਰੋਸ ਏ ਸਿੰਗਲ ਫਾਈਬਰ ਐਟ ਦੀ ਸੇਮ ਟਾਈਮ। ਸੋ ਇਨਸਟੈਡ ਆਫ ਵਨ ਡਾਟਾ ਸਟ੍ਰੀਮ ਯੂ ਕੈਨ ਸੈਂਡ ਐਂਡ ਰਿਸੀਵ ਮੈਨੀ, ਇਨਕਰੀਜ਼ਿੰਗ ਦੀ ਕੇਬਲਸ ਕਪੈਸਿਟੀ। ਕਲੀਅਰ? ਕਲੀਅਰ? ਯੈਸ ਸਰ। ਹਾਂਜੀ ਸਰ। ਹਾਂ, ਤੇ ਬੇਟੇ ਹੁਣ ਦੇਖੋ ਆਪਟੀਕਲ ਫਾਈਬਰ 'ਚ ਕੀ ਆ, ਜਿੰਨੀਆਂ ਦੇਖੋ, ਜਿਹੜਾ ਤੁਹਾਨੂੰ ਮੈਂ ਅੱਗੇ ਦੱਸੂਗਾ ਵੀ ਜਿੱਦਾਂ ਹੁਣ ਅਸੀਂ ਕੱਲੀਆਂ ਤਿੰਨੋਂ ਟਰਾਂਸਪੇਰੈਂਟ ਵਿੰਡੋ ਨਹੀਂ ਆ, ਵੀ ਜਿੱਦਾਂ ਇੱਕ ਪਹਿਲੀ 850 ਤੇ ਆ, ਦੂਜੀ 1300 ਦੇ ਅਰਾਊਂਡ ਹੈ, 1310 ਦੇ ਕਰੀਬ, ਔਰ ਤੀਜੀ ਜਿਹੜੀ 1550 ਆਪਟੀਕਲ ਟਰਾਂਸਪੇਰੈਂਟ ਵਿੰਡੋ, ਜਿੱਥੇ ਜਿਹੜੀ ਜਿਸ ਵੇਵ ਲੈਂਥ 'ਤੇ ਅਸੀਂ ਜਿਹੜਾ ਡਾਟਾ ਭੇਜਦੇ ਹਾਂ, ਔਰ ਉੱਥੇ ਕਿਉਂਕਿ ਇਸ ਕਰਦੇ ਕਿ ਉੱਥੇ ਅਟੈਨੂਏਸ਼ਨ ਡਿਸਪਰਸ਼ਨ ਘੱਟ ਹੈ। ਪਰ ਚੌਥੀ ਤੇ ਪੰਜਵੀਂ ਵਿੰਡੋ ਵੀ ਆ ਗਈ ਆ, ਮੈਂ ਤੁਹਾਨੂੰ ਦੱਸੂਗਾ, ਚੌਥੀ ਤੇ ਪੰਜਵੀਂ ਵਿੰਡੋ ਵੀ ਆ ਗਈ ਆ, ਉਹਦੇ ਵਿੱਚ ਵੀ ਅਸੀਂ ਭੇਜ ਸਕਦੇ ਹਾਂ। ਔਰ ਇਹਦੇ ਜਿੱਦਾਂ ਅਸੀਂ ਇਲੈਕਟ੍ਰੋਮੈਗਨੈਟਿਕ ਸਪੈਕਟਰਮ ਦੇ ਡਿਫਰੈਂਟ ਬੈਂਡਸ ਬਣਾ ਤੇ, ਠੀਕ ਹੈ, ਇੱਦਾਂ ਇਹਨੂੰ ਉਹਨੇ ਲਾਈਟ ਦੇ ਬੈਂਡ ਵੀ ਬਣਾ ਤੇ, OSLC, ਹੈ ਨਾ, ਇੱਦਾਂ ਬਣਾਇਆ, ਅੱਗੇ ਮੈਂ ਤੁਹਾਨੂੰ ਦੱਸੂਗਾ, ਰਾਈਟ। ਸੋ ਓਕੇ, ਆਹ ਦੇਖੋ ਹੁਣ ਵੇਵ ਲੈਂਥ, ਜਿੱਦਾਂ ਮੈਂ ਕਹੀਏ ਵੀ ਮੇਰੇ ਕੋਲ 60 ਫੁੱਟ ਸੜਕ ਹੈ, ਅਤੇ 60 ਫੁੱਟ ਦੇ ਵਿੱਚ ਜੇ ਮੈਂ 10-10 ਫੁੱਟ ਦੇ ਵਿੱਚ, 10 ਫੁੱਟ ਜਾਂ ਇਹ ਕਹੀਏ 12-12 ਫੁੱਟ ਦੇ ਵਿੱਚ 5 ਬੱਸਾਂ ਆਈਆਂ, 12×5=60, ਜੇ ਆਪਾਂ ਵਿੱਚ ਫਿਰ ਅੱਧੇ ਅੱਧੇ 1-1 ਫੁੱਟ ਦਾ ਗੈਪ ਵੀ ਰੱਖ ਲਈ, 4 ਆ ਗਈਆਂ 60 ਫੁੱਟ ਦੀ ਸੜਕ ਦੇ ਵਿੱਚ, ਠੀਕ ਹੈ। ਅਤੇ ਜੇ ਆਪਾਂ ਥੋੜ੍ਹਾ ਅੱਧੇ ਫੁੱਟ ਦਾ ਗੈਪ, ਥੋੜ੍ਹਾ ਜਿਹਾ ਗੈਪ ਹੋਰ ਘਟਾ ਦਈਏ, ਹੋਰ ਭੇਜ ਦਈਏ, ਤਾਂ ਮੰਨ ਲਓ 6-7 ਬੱਸਾਂ ਆ ਸਕਦੀਆਂ ਇੱਕੋ ਸਾਈਮਲਟੇਨੀਅਸਲੀ, ਠੀਕ ਹੈ ਨਾ, ਮੇਰੀ ਗੱਲ ਸਮਝ ਆ ਗਈ, 8-10 ਬੱਸਾਂ ਆ ਸਕਦੀਆਂ ਨਾ। ਹਾਂਜੀ ਸਰ। ਹਾਂਜੀ ਸਰ। ਕਹਿੰਦਾ ਇਹਦਾ ਮਤਲਬ ਸਪੇਸਿੰਗ ਘਟਾਈ ਜਾਓ ਤੇ ਚੈਨਲ ਵਧਾਈ ਜਾਓ, ਠੀਕ ਹੈ ਨਾ। ਉੱਥੇ ਡੈਂਸ, ਗਾੜਾਪਨ ਥੋੜ੍ਹਾ ਜਿਹਾ ਗੈਪ ਘਟਾ ਦਿਓ, ਡੈਂਸ ਮਤਲਬ ਅਸੀਂ ਸਪੇਸਿੰਗ ਜਿਹੜੀ ਵਿੱਚ ਘਟਾ ਦਿੰਦੇ, ਅਸੀਂ ਹੋਰ ਚੈਨਲ ਇੰਟਰੋਡਿਊਸ ਕਰ ਸਕਦੇ ਨਾ, ਇਹਦੇ ਨਾਲ ਹੋਰ ਉਹਦੀ ਇਨਫੋਰਮੇਸ਼ਨ ਕੈਰੀ ਕਪੈਸਿਟੀ ਬਣ ਵੱਧ ਸਕਦੀ ਹੈ। ਔਰ ਇੱਕ ਸਿੰਗਲ ਫਾਈਬਰ 'ਚ ਹੀ ਹੋ ਰਿਹਾ ਸਾਰਾ ਕੁਛ, ਇਹ ਸਿੰਗਲ ਮੋਡ ਫਾਈਬਰ 'ਚ ਹੀ, ਔਰ ਸਿੰਗਲ ਮੋਡ ਫਾਈਬਰ ਦੀ ਇੰਨੇ ਪਲੱਸ ਪੁਆਇੰਟ ਹੈ ਕਿ ਕਿਉਂ ਉਹਨੇ ਕਿਹਾ ਕਿ ਜਿਹੜੀ ਅਪਸਟ੍ਰੀਮ ਹੈ ਉਹਦੀ ਟ੍ਰੈਫਿਕ ਉਹਦੀ ਉਹਨੂੰ ਕਿਸੇ ਹੋਰ ਵੇਵ ਲੈਂਥ 'ਤੇ ਭੇਜ ਦਿਓ, ਜਿਹੜੀ ਡਾਊਨ ਸਟ੍ਰੀਮ ਹੈ ਉਹਨੂੰ ਕਿਸੇ ਹੋਰ 'ਤੇ ਭੇਜ ਦਿਓ, ਦੋਨਾਂ ਦੀ ਇੰਟਰਫੀਰੈਂਸ ਵੀ ਨਹੀਂ ਹੋਣੀ, ਪਤਾ ਲੱਗ ਗਿਆ। ਮੰਨ ਲਓ ਇੱਕ 1550 'ਤੇ ਜਾ ਰਹੀ, ਦੂਜੀ 1310 'ਤੇ, ਤੋ ਦੋਨੋਂ ਵੇਵ ਲੈਂਥਾਂ ਅਲੱਗ ਹੋ ਗਈਆਂ ਨਾ। ਹੈਲੋ ਹੈਲੋ। ਹਾਂਜੀ ਹਾਂਜੀ। ਹਾਂ, ਤੋ ਰਿਸਪੋਂਡ ਕਰਿਆ ਕਰੋ ਬੱਚੋ। ਡੈਂਸ ਵੇਵ ਲੈਂਥ ਡਿਵੀਜ਼ਨ ਮਲਟੀਪਲੈਕਸ ਰੈਫਰਸ ਟੂ ਦੀ ਸਿਗਨਲ ਦੈਟ ਆਰ ਮਲਟੀਪਲੈਕਸਡ ਵਿਦ ਅ ਸਪੈਸਿਫਿਕ ਰੇਂਜ ਆਫ ਵੇਵ ਲੈਂਥਸ ਅਰਾਊਂਡ 1550 nanometer। ਤੋ ਅਸੀਂ ਕੀ ਕਰਦੇ ਹਾਂ ਫਿਰ, ਬਹੁਤ ਸਾਰੇ ਚੈਨਲ ਜਦੋਂ ਸਿਗਨਲ ਡਾਟਾ ਜਾ ਰਿਹਾ ਤੇ ਅੱਗੇ ਅਸੀਂ EDFA ਲਗਾ ਦਿੱਤਾ। ਤੋ EDFA ਨੇ ਇੱਕ ਇਹਦੀ ਪਰਟੀਕੁਲਰਲੀ ਇਫੈਕਟਿਵ ਹੈ ਫੋਰ ਵੇਵ ਲੈਂਥਸ। ਆ ਦੇਖੋ, ਕਿਉਂਕਿ EDFA ਜਿਹੜਾ ਸਪੈਸੀਫਿਕਲ ਹੈ ਉਹ 1550 'ਤੇ ਹੀ ਆ, ਤੋ EDFA ਆਰ ਪਰਟੀਕੁਲਰਲੀ ਇਫੈਕਟਿਵ ਫੋਰ ਵੇਵ ਲੈਂਥਸ ਬਿਟਵੀਨ ਅਪਰੋਕਸੀਮੇਟਲੀ 1525 ਤੋਂ 1565 nanometer ਜਾਂ 1570 ਤੋਂ 1610 nanometer ਦੇ ਵਿੱਚ ਇਹ EDFA ਇਫੈਕਟਿਵ ਹੈ। ਸੋ ਜਿੰਨੀਆਂ ਚੈਨਲਸ ਆ ਰਹੇ ਆ, ਕਿਉਂਕਿ ਇੱਕ EDFA ਜਿਹੜਾ ਆ
ਉਹ ਬਹੁਤ ਸਾਰੀਆਂ ਵੇਵਲੈਂਥਸ ਨੂੰ ਮਲਟੀਪਲਾਈ ਸੌਰੀ ਮਲਟੀਪਲੈਕਸ ਪਿੱਛੇ ਹੋ ਕੇ ਡਾਟਾ ਆ ਰਿਹਾ ਉਹਨੂੰ ਐਂਪਲੀਫਾਈ ਕਰ ਸਕਦਾ ਤੋ ਇਹਦਾ ਪਰਪਸ ਹੀ ਐਂਪਲੀਫਾਈ ਹੈ ਐਰਵੇ ਡਾਟ ਫਾਈਬਰ ਐਂਪਲੀਫਾਈ ਸੋ ਇਨ ਦਿਸ ਵੇ ਲਾਰਜ ਵੋਲਿਊਮ ਆਫ ਡਾਟਾ ਮੇ ਬੀ ਰਿਸੀਵਡ ਐਂਡ ਟ੍ਰਾਂਸਮਿਟਡ ਇਨ ਜਸਟ ਵਨ ਫਾਈਬਰ ਓਵਰ ਵੈਰੀ ਲੌਂਗ ਡਿਸਟੈਂਸ ਟਿਪੀਕਲੀ 40 DWDM ਚੈਨਲਸ ਆਲ ਹੈ ਚੈਨਲਸ ਪਰ ਫਾਈਬਰ ਆਰ ਯੂਜ਼ਡ ਪਤਾ ਲੱਗ ਗਿਆ ਬਟ ਇਟ ਇਜ਼ ਪੋਸੀਬਲ यस ਟੂ सर ਗੋ ਅਪ ਟੂ ਕਹਿੰਦਾ ਹੁਣ ਇਹ ਤਾਂ ਉਹਨੇ ਹੁਣ ਕਹਿੰਦਾ ਪਰ ਇਟ ਇਜ਼ ਪੋਸੀਬਲ ਟੂ ਗੋ ਅਪ ਟੂ 128 ਚੈਨਲਸ ਲੁੱਕ adding channels instead of introducing more channels add ਕਰ ਦਿਓ instead of introducing more fiber ਤੋ ਹੋਰ ਮੋਰ ਫਾਈਬਰ ਐਡ ਕਰਨ ਦੀ ਬਜਾਏ ਆਪਾਂ ਚੈਨਲਸ ਨੂੰ ਹੀ ਐਡ ਕਰ ਦਿੱਤਾ ਐਂਡ ਅਦਰ ਨੈਟਵਰਕ ਕੰਪੋਨੈਂਟਸ ਕੈਨ ਐਕਸਪੈਂਡ ਨੈਟਵਰਕ ਕੈਪੈਸਿਟੀ ਤੋ ਕਹਿੰਦਾ ਫਾਈਬਰ ਜ਼ਿਆਦਾ ਇੰਟਰੋਡਿਊਸ ਕਰਨ ਦੀ ਬਜਾਏ ਆਪਾਂ ਚੈਨਲਸ ਹੀ ਹੋਰ ਇੰਟਰੋਡਿਊਸ ਕਰ ਦਿੱਤੇ ਨਾਲ ਬਾਕੀ ਨੈਟਵਰਕਸ ਦੀ ਹੈਲਪ ਦੇ ਨਾਲ ਐਂਡ ਅਦਰ ਨੈਟਵਰਕ ਕੰਪੋਨੈਂਟਸ ਕੈਨ ਐਕਸਪੈਂਡ ਨੈਟਵਰਕ ਕੈਪੈਸਿਟੀ ਵਿਦਆਊਟ ਦੀ ਨੀਡ ਟੂ ਇੰਸਟਾਲ ਨਿਊ ਕੇਬਲਸ ਪਤਾ ਲੱਗ ਗਿਆ ਇਸ ਤੋਂ ਪਹਿਲਾਂ ਕਿ ਕਹਿਣਾ ਯਾਰ ਹੋਰ ਨਵੀਆਂ ਕੇਬਲਾਂ ਵਿਛਾਓ ਜਾਂ ਨਵੇਂ ਫਾਈਬਰ ਵਿੱਚ ਹੋਰ ਐਡ ਕਰ ਦਿਓ ਤਾਂ ਕਿ ਇਨਫੋਰਮੇਸ਼ਨ ਕੈਰਿੰਗ ਕਪੈਸਿਟੀ ਤੇ ਚੈਨਲ ਕਪੈਸਿਟੀ ਵੱਧ ਜਾਏ ਕਹਿੰਦਾ ਨਾ ਚੈਨਲਸ ਹੀ ਵਧਾ ਦਿਓ ਉਹਦੇ ਵਿੱਚ ਮੰਨ ਲਓ ਇੱਕੋ ਹੀ ਫਾਈਬਰ ਦੇ ਵਿੱਚ ਨੰਬਰ ਆਫ ਚੈਨਲਸ ਹੀ ਵਧਾ ਦਿਓ ਇਨਸਟੈਡ ਆਫ ਇੰਟਰੋਡਿਊਸਿੰਗ ਮੋਰ ਫਾਈਬਰ ਐਂਡ ਅਦਰ ਨੈਟਵਰਕ ਕੰਪੋਨੈਂਟਸ ਤੋ ਜਾਂ ਮੰਨ ਇਵਨ ਫਾਈਬਰ ਇੰਟਰੋਡਿਊਸ ਕਰਨ ਦੀ ਬਜਾਏ ਜਾਂ ਹੋਰ ਨੈਟਵਰਕ ਕੰਪੋਨੈਂਟਸ ਕਰਨ ਦੀ ਬਜਾਏ ਉਹਨੂੰ ਅਸੀਂ ਉਦਾਂ ਚੈਨਲਸ ਨਾਲ ਹੀ ਐਕਸਪੈਂਡ ਕਰ ਦੇਣਾ ਤਾਂ ਕਿ ਚੈਨਲ ਕਪੈਸਿਟੀ ਜਿਹੜੀ ਨੈਟਵਰਕ ਕਪੈਸਿਟੀ ਉਹਦੀ ਵਧੇ ਸੋ ਬਾਈ ਇੰਟਰੋਡਿਊਸਿੰਗ ਫਿਰ ਅਸੀਂ ਐਂਪਲੀਫਾਇਰ ਇੰਟਰੋਡਿਊਸ ਕਰ ਦੇਣੇ ਆ ਬਾਈ ਇੰਟਰੋਡਿਊਸਿੰਗ ਆਪਟੀਕਲ ਐਂਪਲੀਫਾਇਰ ਦੈਟ ਬੂਸਟ ਦੀ ਸਿਗਨਲ ਡਿਸਟੈਂਸਸ ਅਪ ਟੂ 1000 ਕਿਲੋਮੀਟਰ ਐਂਡ ਮੇ ਬੀ ਅਚੀਵਡ ਇਹ ਤਾਂ ਵੱਧ ਵੀ ਹੋ ਸਕਦਾ ਤੋ WDM ਦਾ ਇੱਕ ਹੋਰ ਵੇਰੀਐਂਟ ਆ ਉਹ ਕੌਣ ਆ ਕੋਰਸ ਵੇਵਲੈਂਥ ਡਿਵੀਜ਼ਨ ਮਲਟੀਪਲੈਕਸਿੰਗ ਸੀ ਲਾਤਾ ਤੋ ਇਹਦਾ ਇਹਨੇ ਇਹ ਕੋਰਸ ਵੇਵਲੈਂਥ ਡਿਵੀਜ਼ਨ ਮਲਟੀਪਲੈਕਸਿੰਗ ਸਿਰਫ 18 ਚੈਨਲ ਵਾਸਤੇ ਹੀ ਮੈਂਟ ਫੋਰ ਆ ਵਿਚ ਅਲਾਉਸ ਓਨਲੀ ਅਪ ਟੂ 18 ਚੈਨਲਸ ਪਰ ਫਾਈਬਰ ਠੀਕ ਹੈ ਹੈਲੋ ਹਾਂਜੀ ਸਰ ਹਾਂ ਹਾਂਜੀ ਸਰ ਆ ਦੇਖੋ ਨਾ WDM ਦੀ ਐਗਜ਼ਾਮਪਲ ਦਿੱਤੀ ਆ ਜਿੱਦਾਂ ਪਹਿਲੇ ਯੂਜ਼ਰ ਦਾ ਡਾਟਾ ਆ ਰਿਹਾ ਟ੍ਰਾਂਸਮਿਟਰ 1 ਤੋਂ 2 ਤੋਂ ਇਹ ਸਾਰੀਆਂ ਡਿਫਰੈਂਟ ਵੇਵਲੈਂਥਸ ਆ ਮਾਕਸ ਨੇ ਮਲਟੀਪਲੈਕਸ ਕਰਕੇ ਆਪਟੀਕਲ ਫਾਈਬਰ ਦੇ ਥਰੂ ਉਹ ਸਾਰਾ ਡਾਟਾ ਮਲਟੀਪਲੈਕਸ ਹੋ ਗਿਆ ਦੇਖੋ ਉਹ ਆ ਤਾਂ ਫਾਈਬਰ ਹੀ ਆ ਨਾ ਤੋ ਸਿਗਨਲ ਦਾ ਫਲੋ ਅੱਗੇ ਡੀ ਮਲਟੀਪਲੈਕਸਿੰਗ ਤੇ ਆਪਾਂ ਕੀ ਬੋਲਿਆ ਸੀ ਸਕ੍ਰੈਂਬਲਡ ਅਨਸਕ੍ਰੈਂਬਲਡ ਖੋਲ ਹੀ ਗਿਆ ਰਿਸੀਵਰ 1 ਨੂੰ ਉਹਦਾ ਮਿਲ ਗਿਆ 2 ਨੂੰ 3 ਨੂੰ 4 ਨੂੰ ਸਭ ਨੂੰ ਉਹਦਾ ਡਾਟਾ ਮਿਲ ਗਿਆ ਪਤਾ ਲੱਗ ਗਿਆ ਹੈਲੋ ਹਾਂਜੀ ਸਰ ਹਾਂ CWDM ਤੇ DWDM ਦੇ ਵਿੱਚ ਕੀ ਕੰਪੈਰੀਜ਼ਨ ਹੈ ਇਹ ਤੁਸੀਂ ਇਹ ਦੇਖੋ ਈਚ CWDM ਚੈਨਲ ਯੂਜ਼ਸ 20 ਨੈਨੋਮੀਟਰ ਦੀ ਕੰਬਾਈਂਡ ਚੈਨਲ ਯੂਜ਼ ਅਪ ਆਲਮੋਸਟ ਦੀ ਇੰਟਾਇਰ ਸਿੰਗਲ ਮੋਡ ਆਪਰੇਟਿੰਗ ਰੇਂਜ WDM ਦੇ ਵਿੱਚ ਅਸੀਂ ਜਿਹੜੀ ਸਪੇਸਿੰਗ ਹੈ ਉਹ ਸੀ ਬੈਂਡ ਦੇ ਵਿੱਚ 50 100 ਜਾਂ 200 ਗੀਗਾਹਰਟਜ਼ ਰੱਖ ਸਕਦੇ ਹਾਂ ਐਂਡ ਇਹਦੇ ਅਗੇਂਸਟ ਅਸੀਂ ਫ੍ਰੀ ਵੇਵਲੈਂਥ ਕੱਢ ਸਕਦੇ ਹਾਂ ਜਿੱਦਾਂ 0.8 ਨੈਨੋਮੀਟਰ ਜਾਂ 0.4 ਨੈਨੋਮੀਟਰ ਈਵਨ 0.2 ਨੈਨੋਮੀਟਰ ਦਾ ਗੈਪ ਠੀਕ ਹੈ ਐਂਡ ਸਮ ਟਾਈਮ ਐਲ ਬੈਂਡਸ ਅਲਾਉਇੰਗ ਮੋਰ ਵੇਵਲੈਂਥਸ ਅਕਰੋਸ ਦੀ ਸੇਮ ਫਾਈਬਰ ਸੋ ਸੀ ਤੇ ਐਲ ਬੈਂਡ ਠੀਕ ਹੈ ਇਹ ਸਟ੍ਰਾਈਕਿੰਗ ਡਿਫਰੈਂਸ ਕੰਪੇਅਰ ਟੂ ਦੀ 20 ਨੈਨੋਮੀਟਰ ਇੱਥੇ 20 ਨੈਨੋਮੀਟਰ ਹੈ ਇੱਥੇ ਸਟ੍ਰਾਈਕਿੰਗ ਡਿਫਰੈਂਸ ਕੰਪੇਅਰ ਟੂ ਦੀ 20 ਨੈਨੋਮੀਟਰ ਸਪੇਸਿੰਗ ਯੂਜ਼ਡ ਬਾਈ ਕੋਰਸ ਵੇਵਲੈਂਥ ਡਿਵੀਜ਼ਨ ਮਲਟੀਪਲੈਕਸਿੰਗ ਵਿਚ ਟ੍ਰਾਂਸਲੇਟਸ ਟੂ ਸਮ 15 ਮਿਲੀਅਨ ਗੀਗਾਹਰਟਜ਼ ਠੀਕ ਹੈ ਤੋ ਇਹਦੀ ਤਾਂ ਬਹੁਤ ਜ਼ਿਆਦਾ ਆ WDM ਦੇ ਤਾਂ ਬਹੁਤ ਜ਼ਿਆਦਾ ਆ ਠੀਕ ਹੈ ਸੋ ਉਹਨੇ ਆ ਥੋੜ੍ਹਾ ਜਿਹਾ ਐਟ ਏ ਗਲਾਂਸ ਕੰਪੈਰੀਜ਼ਨ ਕੀਤਾ ਕੰਸੀਡਰੇਬਲੀ ਲੈਸ ਕੋਸਟਲੀ ਦੈਨ DWDM ਟ੍ਰਾਂਸਮਿਟ ਡੂ ਨਾਟ ਨੀਡ ਟੂ ਬੀ ਟਿਊਨਡ ਐਜ਼ ਪ੍ਰਸਾਈਜ਼ਲੀ ਐ DW ਇੱਥੇ ਟ੍ਰਾਂਸਮਿਟ ਨੂੰ ਟਿਊਨਿੰਗ ਦੀ ਜ਼ਰੂਰਤ ਨਹੀਂ ਇੱਧਰ ਜ਼ਰੂਰਤ ਹੈ ਆਈਡੀਅਲ ਫੋਰ ਹਾਈ ਡੈਂਸਿਟੀ ਏਰੀਆ ਰਿਕੁਆਇਰਿੰਗ ਏ ਲਾਰਜ ਨੰਬਰ ਆਫ ਚੈਨਲਸ ਔਰ ਫੋਰ ਲੌਂਗ ਹਾਲ ਐਪਲੀਕੇਸ਼ਨ ਕੋਰਸ ਦੇ ਵਿੱਚ ਇਜ਼ ਅਪਰੋਪਰੀਏਟ ਇਨ ਐਪਲੀਕੇਸ਼ਨ ਰਿਕੁਆਇਰਿੰਗ ਏ ਲਿਮਿਟਡ ਨੰਬਰ ਆਫ ਚੈਨਲਸ ਵੇਅਰ ਸਿਗਨਲਸ ਡੋਂਟ ਡੂ ਨਾਟ ਨੀਡ ਟੂ ਟਰੈਵਲ ਗ੍ਰੇਟਰ ਡਿਸਟੈਂਸ ਤੋ ਘੱਟ ਡਿਸਟੈਂਸ ਬਹੁਤਾ ਟਰੈਵਲ ਨਹੀਂ ਕਰਨਾ ਔਰ ਲਿਮਿਟਡ ਨੰਬਰ ਆਫ ਚੈਨਲਸ ਭੇਜਣੇ ਤੋਂ CWDM ਅਪਰੋਪਰੀਏਟ ਹੈ ਤੇ ਦਿਸ DWDM ਵਰਕਸ ਵਿਦ ਫਾਈਬਰ ਐਂਪਲੀਫਾਇਰ ਦੈਟ ਕੈਨ ਐਂਪਲੀਫਾਈ 1550 ਨੈਨੋਮੀਟਰ ਔਰ ਸੀ ਬੈਂਡ ਸਿੰਸ 2002 DWDM ਇੰਟੈਗਰੇਸ਼ਨ ਹੈਜ਼ ਬਿਕਮ ਈਜ਼ੀਅਰ ਥੈਂਕਸ ਟੂ ਦੀ ਅਰਾਈਵਲ ਆਫ ਆ ਦੇਖੋ ਇੱਕ ਇੰਟਰਨੈਸ਼ਨਲ ਟ੍ਰੇਡ ਯੂਨੀਅਨ ਟੀ ਇੰਟਰਨੈਸ਼ਨਲ ਟ੍ਰੇਡ ਯੂਨੀਅਨ ਨਹੀਂ ਇੰਟਰਨੈਸ਼ਨਲ ਸੌਰੀ ਟ੍ਰੇਡ ਨਹੀਂ ਟੈਲੀਕਮਿਊਨੀਕੇਸ਼ਨ ਯੂਨੀਅਨ ਇਹ ਇੰਟਰਨੈਸ਼ਨਲ ਸਟੈਂਡਰਡ ਹੈ ਟੈਲੀਕਮਿਊਨੀਕੇਸ਼ਨ ਦਾ ਉਹਦੇ ਵਿੱਚ ਇੱਕ ਆ ਕਲੋਸ ਸੀ G.694.1 ਆ ਉਹਨਾਂ ਨੇ ਉਹਨਾਂ ਦੀ ਜਿਹੜੀ ITU ਇਹਨੂੰ ਗ੍ਰਿਡ ਬੋਲਦੇ ਆ ਉਹਦੇ ਵਿੱਚ ਇਹ DWDM ਨੂੰ
ਉਹਦੀ ਇੰਟੈਗਰੇਸ਼ਨ ਨੂੰ ਹੋਰ ਵੀ ਈਜ਼ੀ ਬਣਾਤਾ। ਤੋ ਇਹ ਗ੍ਰਿਡ ਸ਼ਾਇਦ ਮੈਂ ਤੁਹਾਨੂੰ ਪਹਿਲਾਂ ਸ਼ੇਅਰ ਵੀ ਕੀਤੀ ਹੈ, ਇਹ ਸੋਰੀ ਗ੍ਰਿਡ, ਇਹ ਡੀਫੈਕਟੋ ਇੰਡਸਟਰੀ ਸਟੈਂਡਰਡ। ਜੇ ਨਹੀਂ ਹੈ ਮੈਂ ਦੁਬਾਰਾ ਫਿਰ ਸ਼ੇਅਰ ਕਰ ਦੂੰਗਾ। ਟੈਕਨੋਲੋਜੀ ਵਿਲ ਓਪਨ ਓਨਲੀ ਓਪਰੇਟ ਪ੍ਰੋਪਰਲੀ ਵਿਦ ਇਨ ਸਪੈਸਿਫਿਕ ਟੈਂਪਰੇਚਰ ਰੇਂਜਸ। ਇੱਥੇ ਇੱਕ ਲਿਮਿਟੇਸ਼ਨ ਹੈ, ਇਹ ਨੈਗੇਟਿਵ ਪੁਆਇੰਟ ਹੈ। ਦੇਖੋ ਆਹ ਮਾਈਨਸ ਸਾਈਨ ਸ਼ੋਅ ਕੀਤਾ ਨਾ, ਉੱਪਰ ਪਲੱਸ ਇਹ ਕੀਤੇ ਸੀ। ਤੋ ਇਹਦਾ ਮਾਈਨਸ ਕੀ ਆ, ਡਜ਼ ਨੋਟ ਵਰਕ ਵਿਦ ਫਾਈਬਰ ਐਂਪਲੀਫਾਇਰਸ ਐਂਡ ਓਨਲੀ ਸਪੋਰਟਸ ਅਪ ਟੂ 18 ਚੈਨਲਸ, ਦਿਸ ਮੇਕਸ ਸਿਗਨਲ ਲੈਸ ਇਫੈਕਟਿਵ। ਸੋ ਇੱਥੇ ਫਾਈਬਰ ਦੀ ਜ਼ਰੂਰਤ ਨਹੀਂ। ਸੋ ਇਹਦਾ ਨੈਗੇਟਿਵ ਪੁਆਇੰਟ, ਲੇਜ਼ਰਸ ਨੀਡ ਟੂ ਬੀ ਫਾਰ ਮੋਰ ਐਕੂਰੇਟ। ਜੇ ਜ਼ਿਆਦਾ ਐਕੂਰੇਟ ਹੈ ਤਾਂ ਮਤਲਬ ਦੈਨ ਸੀ ਡਬਲਿਊ ਨੂੰ, ਤੋ ਇਟ ਮੀਨਸ ਉਹਨਾਂ ਦੀ ਓਵਰਆਲ ਕੋਸਟ ਜ਼ਿਆਦਾ ਹੋਏਗੀ। ਆਊਟਸਾਈਡ ਪਲਾਂਟ ਐਪਲੀਕੇਸ਼ਨ ਟੈਂਪਰੇਚਰ ਸੈਂਸਿਟੀਵਿਟੀ ਬਿਕਮਸ ਐਨ ਇਸ਼ੂ। ਤੋ ਆਊਟਸਾਈਡ ਪਲਾਂਟ ਦੇ ਵਿੱਚ ਟੈਂਪਰੇਚਰ ਸੈਂਸਿਟੀਵਿਟੀ ਇੱਕ ਇਸ਼ੂ ਬਣ ਜਾਂਦਾ, ਇਹ ਇਹਦਾ ਨੈਗੇਟਿਵ ਪੁਆਇੰਟ ਹੈ। ਇੱਧਰ ਕੀ ਹੈ, ਪਿਓਰ ਲੋ ਪਾਵਰ ਡਿਜੀਟਲ ਸਿਗਨਲ ਕੈਨ ਬੀ ਪੈਕਡ ਵੈਰੀ ਡੈਂਸਲੀ ਟੂ ਗੈਟ ਏ ਟ੍ਰਮੈਂਡਸ ਨੰਬਰ ਆਫ ਕੰਪਰੈਸ ਚੈਨਲਸ ਔਨ ਟੂ ਅ ਪਰਟੀਕੁਲਰ ਫਾਈਬਰ। ਹਾਊਐਵਰ ਸਰਟਨ ਹਾਇਰ ਪਾਵਰ ਸੋਲੂਸ਼ਨਸ ਇੰਟਰੋਡਿਊਸ ਲਿਮਿਟੇਸ਼ਨ ਇਨ ਟਰਮਸ ਆਫ ਹਾਊ ਮੈਨੀ ਸਿਗਨਲਸ ਕੈਨ ਬੀ ਪ੍ਰੋਪੀਗੇਟਡ ਓਵਰ ਏ ਸਿੰਗਲ ਫਾਈਬਰ ਐਂਡ ਹਾਊ ਕਲੋਜ਼ਲੀ ਦੇ ਕੈਨ ਬੀ ਪਲੇਸਡ ਟੁਗੈਦਰ। ਸੋ ਇਹ ਵੀ ਇੱਕ ਉਹਦਾ ਨੈਗੇਟਿਵ ਪੁਆਇੰਟ ਹੈ। ਸੋ ਡਬਲਿਊਡੀਐਮ ਸੀ ਡਬਲਿਊਡੀਐਮ ਦੇ ਵਿੱਚ ਤੁਹਾਨੂੰ ਦੱਸਿਆ, ਇਹ ਸਾਰਾ ਐਫ ਟੀ ਟੀ ਐਚ ਦੇ ਵਿੱਚ ਹੈ। ਕਨੈਕਟਰਸ ਕੀ ਨੇ, ਇਹ ਤਾਂ ਕਨੈਕਟਰ ਦਾ ਮਤਲਬ ਲਾਈਟ ਲੈਣੀ ਅਤੇ ਅੱਗੇ ਦੇ ਦੇਣੀ, ਇਹ ਆਪਾਂ ਪਹਿਲਾਂ ਡਿਸਕਸ ਕਰ ਲਿਆ, ਰਾਈਟ। ਆਹ ਦੇਖੋ ਡਿਫਰੈਂਟ ਟਾਈਪ, ਜਿੱਦਾਂ ਐਫ ਸੀ ਦਾ ਮਤਲਬ ਫਰਿਊਲ ਕਨੈਕਟਰ, ਫੈਰਿਊਲ ਫੈਰਿਊਲ, ਠੀਕ ਹੈ ਨਾ, ਕਨੈਕਟਰ। ਐਫ ਸੀ ਮੀਨਸ, ਐਸ ਸੀ ਦਾ ਮਤਲਬ ਸਬਸਕ੍ਰਾਈਬਰ ਕਨੈਕਟਰ, ਐਲ ਸੀ ਮੀਨਸ ਲੋਕਲ ਕਨੈਕਟਰ। ਇਹ ਸਾਰੇ ਆਪਟੀਕਲ ਫਾਈਬਰ ਦੇ ਵਿੱਚ ਹੀ ਯੂਜ ਹੁੰਦੇ ਨੇ। 8-10 ਮਿੰਟ ਹੈਗਾ, ਮਲਟੀਪਲ ਫਾਈਬਰ ਪੁਸ਼ ਔਨ ਕਨੈਕਟਰ ਐਮ ਪੀ ਓ, ਆਹ ਦੇਖੋ ਕਨੈਕਟਰ ਦਿੱਤੇ ਆ। ਸੋ ਐਫ ਸੀ ਇਹ ਤੁਸੀਂ ਪੜ੍ਹ ਲਓ, ਬੇਸ਼ੱਕ ਇਹ ਮੈਂ ਦਿੱਤਾ ਹੈ ਪਹਿਲਾਂ, ਇਹ ਤੁਹਾਨੂੰ ਮੈਂ ਪਹਿਲਾਂ ਪੜ੍ਹਾ ਵੀ ਦਿੱਤਾ ਸੀ। ਕਨੈਕਟਰਸ ਦੇ ਨਾਲ ਜਦੋਂ ਲਾਉਣਾ ਕਨੈਕਟਰ ਦੇ ਕਰਕੇ ਲੋਸਿਸ ਵੀ ਆ ਸਕਦੇ ਆ, ਰਿਫਲੈਕਸ਼ਨ ਲੋਸਿਸ ਵੀ ਆ ਸਕਦੀ ਹੈ, ਇਹ ਵੀ ਤੁਹਾਨੂੰ ਮੈਂ ਦੱਸਤਾ। ਰਿਟਰਨ ਲੋਸ ਕੀ ਹੈ ਇਹ ਵੀ ਦੱਸਤਾ ਸੀ। ਅਗਰ ਕੋਈ ਅਸੀਂ ਲਿੰਕ ਬਣਾਉਣਾ, ਮਤਲਬ ਇੱਕ ਐਂਡ ਤੋਂ ਦੂਜੇ ਐਂਡ ਤੱਕ, ਉਹਦੇ ਲਈ ਪਾਵਰ ਬਜਟ ਕਿੰਨਾ ਚਾਹੀਦਾ, ਇਹ ਬੇਸ਼ੱਕ ਤੁਹਾਡੇ ਸਿਲੇਬਸ ਨਹੀਂ ਪਰ ਫਿਰ ਵੀ ਮੈਂ ਤੁਹਾਨੂੰ ਕਰਾ ਦਊਂਗਾ, ਠੀਕ ਨਹੀਂ। ਆਹ ਜਿੱਦਾਂ ਉਹਨੇ ਟਰਾਂਸਮਿਟਰ ਤੋਂ ਲੈ ਕੇ ਰਿਸੀਵਿੰਗ ਐਂਡ ਤੱਕ, ਮੰਨ ਲਓ ਅਸੀਂ ਇੱਕ ਲਿੰਕ ਬਣਾਉਣਾ, ਉਹਦੇ ਵਿੱਚ ਕਿੰਨੇ ਸਪਲਾਈਸ ਲੱਗੇ, ਕਿੰਨੇ ਕਨੈਕਟਰਸ ਲੱਗੇ, ਹਰ ਕਨੈਕਟਰ ਦੇ ਸਪਲਾਈਸਿੰਗ 'ਤੇ ਜਾਂ ਕਪਲ ਕਰਨ ਵੇਲੇ ਲੋਸ ਤਾਂ ਹੋਣਾ ਹੀ ਆ। ਫਾਈਬਰ ਨੇ ਸਪਲਾਈਸ ਨੇ ਆਪਣਾ ਲੋਸ ਇੰਟਰੋਡਿਊਸ ਕਰਨਾ, ਜਿਹੜਾ ਫਾਈਬਰ ਹੈ ਉਹਦਾ ਆਪਣਾ ਲੋਸ ਹੈ, ਕਨੈਕਟਰ ਦਾ ਆਪਣਾ ਲੋਸ ਹੈ। ਤੋ ਸਾਨੂੰ ਇੱਕ ਲਿੰਕ ਬਣਾਉਣ ਵਾਸਤੇ ਟਰਾਂਸਮਿਟਰ ਤੋਂ ਰਿਸੀਵਰ ਤੱਕ ਕਿੰਨੀ ਪਾਵਰ ਬਜਟ ਚਾਹੀਦੀ ਹੈ, ਔਰ ਰਿਸੀਵਰ ਸੈਂਸਿਟੀਵਿਟੀ ਕਿੰਨੀ ਚਾਹੀਦੀ ਹੈ, ਮਤਲਬ ਰਿਸੀਵਰ ਫਿਰ ਮਾਰਜਿਨ ਕਿੰਨਾ ਕੁ ਰੱਖੀਏ, ਇਹ ਮੈਂ ਤੁਹਾਨੂੰ ਦੁਬਾਰਾ ਬਾਅਦ 'ਚ ਵੀ ਕਿਸੇ ਵੇਲੇ ਦੱਸੂਗਾ, ਠੀਕ ਹੈ। ਆਹ ਦੇਖੋ ਕੈਲਕੂਲੇਟਿੰਗ ਦੀ ਲਿੰਕ ਬਜਟ, ਠੀਕ ਹੈ, ਇਹ ਟਰਾਂਸ ਰਿਸੀਵਰ ਪਾਵਰ ਬਜਟ ਕਿੰਨਾ, ਲੋਸਿਸ ਫਰੋਮ ਮਲਟੀਪਲੈਕਸਿੰਗ ਦੇ ਡੀਮਲਟੀਪਲੈਕਸਿੰਗ, ਫਾਈਬਰ ਦੇ ਲੋਸਿਸ, ਸਪਲਾਈਸ ਦੇ ਲੋਸਿਸ, ਪੈਚ ਪੈਨਲ, ਕਨੈਕਟਰ ਲੋਸਿਸ, ਇਹ ਸਾਰਾ ਕੁਛ ਇੰਟਰੋਡਿਊਸ ਕਰਨਾ। ਮਤਲਬ ਜੇ ਓਵਰਆਲ ਲੋਸ ਜਿਹੜੇ ਪਾਵਰ ਬਜਟ ਤੋਂ ਵੱਧ ਜਾਣ, ਫਿਰ ਉਹ ਸਾਡਾ ਕਨੈਕਸ਼ਨ ਪੋਸੀਬਲ ਨਹੀਂ ਆ। ਸੋ ਜਿਹੜਾ ਜਿਹੜਾ ਲੋਸਿਸ ਹੈ, ਭਾਵੇਂ ਜਿੰਨੇ ਮਰਜ਼ੀ ਆ ਜਾਣ, ਸੋ ਜਿਹੜੀ ਪਾਵਰ ਅਸੀਂ ਇੰਟਰੋਡਿਊਸ ਕੀਤੀ ਉਹ ਤੋਂ ਘੱਟ ਹੋਣੇ ਚਾਹੀਦੇ ਆ, ਤਾਂ ਸਾਡੀ ਕਨੈਕਸ਼ਨ ਪੋਸੀਬਲ ਹੋ ਸਕਦਾ। ਕਲੀਅਰ ਕਲੀਅਰ ਹਾਂ ਬੱਚੇ ਬੋਲੋ, ਹੈ ਨਾ। ਜਪਜੀਤ ਬੋਲਦਾ ਨਹੀਂ? ਹਾਂਜੀ ਹਾਂਜੀ ਸਰ, ਮਾਈਕ ਆਫ ਸੀਗਾ ਸਰ, ਉਹ ਦੇਖਿਆ ਨਹੀਂ ਮੈਂ। ਓਕੇ ਓਕੇ। ਸੋ ਆਹ ਵੀ ਤੁਸੀਂ ਦੇਖ ਸਕਦੇ, ਐਡਿੰਗ ਕਪੈਸਿਟੀ ਵਰਡਸ ਬੈਸਟ, ਐਡਿੰਗ ਨਿਊ ਫਾਈਬਰ, ਉਹ ਵੀ ਐਡ ਕੀਤੇ ਜਾ ਸਕਦੇ ਆ, ਠੀਕ ਨਹੀਂ। ਡਬਲਿਊਡੀਐਮ ਦੇ ਵਿੱਚ ਮਲਟੀਪਲੈਕਸਿੰਗ ਕਰਕੇ ਤੁਸੀਂ ਕਈ ਵਾਰੀ ਇੱਦਾਂ ਵੀ ਆ ਵੀ ਕਿਸੇ ਜਗ੍ਹਾ ਦੇ ਦਿਓ ਡਾਟਾ, ਇੱਕ ਉਹਦੇ ਵਿੱਚ ਓ ਏ ਡੀ ਐਮ ਆਉਂਦਾ, ਆਪਟੀਕਲ ਐਡ ਡਰੋਪ ਮਲਟੀਪਲੈਕਸਰ। ਕੁਛ ਜਗ੍ਹਾ ਅਸੀਂ ਕਿਸੇ ਯੂਜ਼ਰ ਦਾ ਡਾਟਾ ਐਡ ਵੀ ਕਰ ਸਕਦੇ, ਕਿਸੇ ਜਗ੍ਹਾ ਕਿਸੇ ਨੂੰ ਡਰੋਪ ਵੀ ਕਰ ਸਕਦੇ ਹਾਂ। ਇਹ ਅੱਗੇ ਸਾਨੂੰ ਲੇਟੈਸਟ ਟੈਕਨੋਲੋਜੀ ਦੇ ਵਿੱਚ ਹੈ, ਅੱਗੇ ਆ ਸਾਰਾ, ਕਿਉਂਕਿ ਹਾਂ ਨਵੀਂ ਜਿਹੜੀ ਟੈਕਨੋਲੋਜੀ ਦੀ ਹੈ, ਨਵੇਂ ਜਿਹੜੇ ਨੈਟਵਰਕ ਨੇ, ਠੀਕ ਨਹੀਂ। ਮੇਕਿੰਗ ਲਾਈਟ ਫੋਰ ਵਰਕ ਫੋਰ ਯੂ, ਇਹ ਆਪਾਂ ਸਾਰਾ ਕੁਝ ਦੱਸ ਹੀ ਲਿਆ, ਠੀਕ ਹੈ। ਚੈਪਟਰ 3 ਨੈਟਵਰਕ ਆਰਕੀਟੈਕਚਰ ਆਪਸ਼ਨਸ ਐਂਡ, 7 ਕਮੈਂਟ ਰਹਿ ਗਿਆ, ਆਪਸ਼ਨ ਬੈਨੀਫਿਟਸ ਐਂਡ ਕੰਸੀਡਰੇਸ਼ਨਸ। ਓਕੇ, ਨੈਟਵਰਕ ਆਰਕੀਟੈਕਚਰ ਆਪਸ਼ਨ ਬੈਨੀਫਿਟਸ ਐਂਡ ਕੰਸੀਡਰ, ਵਿੱਚ ਟਾਈਪ ਆਫ ਨੈਟਵਰਕ, ਆਹ ਮੈਂ ਤੁਹਾਨੂੰ ਦੱਸਣ ਲੱਗਾ। ਦੇਖੋ ਹੁਣ ਆ ਗਿਆ ਐਕਟਿਵ ਆਪਟੀਕਲ ਨੈਟਵਰਕ, ਵਿੱਚ ਟਾਈਪ ਆਫ ਨੈਟਵਰਕ, ਨੈਟਵਰਕ ਆਰਕੀਟੈਕਚਰ ਆਰ ਚੋਜ਼ਨ ਅਰਲੀ ਇਨ ਦੀ ਪਲੈਨਿੰਗ ਪ੍ਰੋਸੈਸ। ਸੋ ਜਦੋਂ ਅਸੀਂ ਕੋਈ ਨਾ ਕੋਈ ਐਫ ਟੀ ਸੀ ਐਚ, ਜਾਣੀ ਕੋਈ ਨੈਟਵਰਕ ਅਸੀਂ ਇੰਸਟਾਲ ਕਰਨਾ ਜਾਂ ਬਣਾਉਣਾ, ਇਨਫਰਾਸਟ੍ਰਕਚਰ ਡਿਵੈਲਪ ਕਰਨੀ ਹੈ, ਤਾਂ ਪਹਿਲਾਂ ਪਲੈਨਿੰਗ ਬਣਾਈ ਜਾਂਦੀ ਹੈ, ਪਹਿਲਾਂ ਹੀ ਚੁਣਿਆ ਜਾਂਦਾ। ਨੈਟਵਰਕ ਆਰਕੀਟੈਕਚਰ ਆਰ ਚੋਜ਼ਨ ਅਰਲੀ ਇਨ ਦੀ ਪਲੈਨਿੰਗ ਪ੍ਰੋਸੈਸ ਐਂਡ ਹੈਵ ਏ ਲਾਸਟਿੰਗ ਬਿਜ਼ਨਸ ਇੰਪੈਕਟ। ਤੋ ਕਿੱਦਾਂ ਦੀ ਪਲੈਨ ਕਰਕੇ, ਕਿੱਦਾਂ ਦੇ ਆਰਕੀਟੈਕਚਰ, ਕਿੱਦਾਂ ਦਾ ਅਸੀਂ ਚੁਣਨਾ, ਤਾਂ ਕਿ ਸਾਡੇ ਬਿਜ਼ਨਸ ਜਿਹੜਾ ਪਰਪਸ ਹੈ ਲਾਸਟਿੰਗ, ਉਹ 'ਤੇ ਕਿਸ ਤਰ੍ਹਾਂ ਦਾ ਉਹਦਾ ਇੰਪੈਕਟ ਪੈਂਦਾ। ਦੇਰਫੋਰ ਇਟ ਇਜ਼ ਕ੍ਰਿਟੀਕਲ ਟੂ ਅਸੈਸ ਸੈਵਰਲ ਇੰਟਰਨਲ ਐਂਡ ਐਕਸਟਰਨਲ ਫੈਕਟਰਸ ਬਿਫੋਰ ਪਲੈਨਿੰਗ ਈਵਨ ਬਿਗਿਨਸ, ਠੀਕ ਹੈ ਨਾ। ਸ਼ੁਰੂਆਤ ਤੋਂ ਪਹਿਲਾਂ ਸਾਨੂੰ ਬਹੁਤ ਸਾਰੇ ਪੁਆਇੰਟਸ ਨੂੰ ਇੰਟਰਨਲ ਅਤੇ ਐਕਸਟਰਨਲੀ ਅਸੈਸ ਕਰਨਾ ਪੈਂਦਾ, ਕ੍ਰਿਟੀਕਲ ਸਿਚੁਏਸ਼ਨ ਨੂੰ। ਸੋ ਵਨ, ਅਰਲੀ ਪਲੈਨਿੰਗ ਡਿਸੀਜ਼ਨ ਰਿਲੇਟਸ ਟੂ
choosing either an active or passive. ਹੁਣ ਤੁਸੀਂ ਨੈਟਵਰਕ ਲੈਣਾ ਕਿੱਦਾਂ ਦਾ, ਐਕਟਿਵ ਨੈਟਵਰਕ ਲੈਣਾ ਜਾਂ ਪੈਸਿਵ ਆਪਟੀਕਲ ਨੈਟਵਰਕ ਲੈਣਾ? ਜੇ ਐਕਟਿਵ ਆਪਟੀਕਲ ਨੈਟਵਰਕ ਆ, ਦੇਖੋ ਉਹਦੇ ਵਿੱਚ ਕੀ ਆ, ਦੇਖੋ ਇਹਦੇ ਵਿੱਚ ਮੈਂ ਤੁਹਾਨੂੰ ਪਲੱਸ ਪੁਆਇੰਟ ਦੱਸਦਾ ਕੀ ਆ। ਇੱਥੋਂ ਜਿਹੜਾ ਰਾਊਟਰ ਟੂ 500 ONTs, ਤੋ ਆ ਦੇਖੋ ONT ਮੀਨਸ ਆਪਟੀਕਲ ਨੈਟਵਰਕ ਟਰਮੀਨਲ, ਇਹ ਵੀ ਸਬਸਕ੍ਰਾਈਬਰ ਦਾ ਐਂਡ ਆ, ਠੀਕ ਨਾ ਜੀ। ਤੇ ਆ ਪਿੱਛੋਂ ਯੂਜ਼ਰ ਦਾ ਡਾਟਾ ਆ ਰਿਹਾ, ਇਹਦੇ ਵਿੱਚ ਤੁਸੀਂ ਨੋਟ ਕੀਤਾ ਹੋਣਾ ABCD ਡਾਟਾ ਔਰ ਵੋਇਸ ਫੋਰ ਏ ਸਿੰਗਲ ਕਸਟਮਰ, ਜਿਹੜਾ ਆ ਨਿਸ਼ਾਨ ਇਹ ਵੀਡੀਓ ਫੋਰ ਮਲਟੀਪਲ ਕਸਟਮਰ, ਪਤਾ ਲੱਗ ਗਿਆ ਨਾ। ਤੋ ਆ ਜਿਹੜੀ ਚੀਜ਼ ਨੂੰ, ਕਿਸ ਚੀਜ਼ ਨੂੰ ਆਪਾਂ ਨੂੰ ਇੰਡੀਕੇਟ ਕਰ ਰਹੀ ਆ, ABCD ਡਾਟਾ ਜਾਂ ਵੋਇਸ ਫੋਰ ਏ ਸਿੰਗਲ ਕਸਟਮਰ, ਤੋ ਇਹ ਕੀ ਆ, ਵੀਡੀਓ ਫੋਰ ਮਲਟੀਪਲ ਕਸਟਮਰ। ਸੋ ਆ ਦੇਖੋ ਡਾਟਾ ਤੇ ਵੋਇਸ ਵੀ ਆ ਰਿਹਾ ਔਰ ਵੀਡੀਓ ਵੀ ਆ ਰਹੀ ਆ ਪਿੱਛਿਓਂ, ਠੀਕ ਹੈ। ਤੋ ਇਹ ਸੈਂਟਰਲ ਆਫਿਸ ਦੇ ਵਿੱਚ OLT ਆ। ਤੋ ਦੇਖੋ 70 ਕਿਲੋਮੀਟਰ ਦਾ ਇਹ ਮਾਰਜਨ ਦਿੱਤਾ ਰੂਟਰ ਟੂ 500 ONTs, ਅੱਗੇ 20 ਕਿਲੋਮੀਟਰ ਦਾ ਮਾਰਜਨ ਹੈ ਨਾ, 90 ਕਿਲੋਮੀਟਰ ਇਸ ਤਰੀਕੇ ਦੇ ਨਾਲ। ਤੇ ਇਹ ਉਹਨੇ ਓਕੇ ਇਹ ਉਹਨੇ ਗੱਲ ਕੀਤੀ ਆ। ਹੁਣ ਪੈਸਿਵ ਆਪਟੀਕਲ ਨੈਟਵਰਕ ਦੇ ਵਿੱਚ ਕੀ ਆ, ਇੱਥੇ OLT ਆ। OLT ਦੇ ਵਿੱਚ ਆ ਤੁਸੀਂ ਦੇਖੋ, ਫਿਰ ਆ ਉਹਨੇ ਉਹੀ ਗੱਲ ਕਰਤੀ ਵੀ ਆਹ ਇਹ ਵੀ ਵੋਇਸ ਤੇ ਡਾਟਾ ਆ, ਇਹ ਨਾਲ ਕੀ ਆ ਰਿਹਾ, ਇਹ ਕੀ ਨਾਲ ਕੀ ਆ ਰਿਹਾ, ਵੀਡੀਓ, ਵੀਡੀਓ ਫੋਰ ਮਲਟੀਪਲ ਕਸਟਮਰਸ। ਤੋ ਤੁਸੀਂ ਤੁਸੀਂ ਨੋਟ ਕਰੋ, ਇੱਥੇ ਵੋਇਸ ਡਾਟਾ ਤੇ ਵੀਡੀਓ ਵੀ ਇੱਕ ਪਾਥ ਤੇ ਜਾ ਰਿਹਾ, ਵੋਇਸ ਡਾਟਾ ਵੀਡੀਓ ਦੂਜੇ ਪਾਥ ਤੇ ਵੀ ਜਾ ਰਿਹਾ। ਸੋ ਹਾਂ, ਇੱਥੇ ਸਪਲਿਟਿੰਗ ਕਰ ਸਕਦੇ ਹਾਂ, ਸਪਲਿਟ ਟੂ 32 ONTs। ONT ਮੀਨਸ ਆਪਟੀਕਲ ਨੈਟਵਰਕ ਟਰਮੀਨਲ ਜਾਂ ਆਪਟੀਕਲ ਨੈਟਵਰਕ ਯੂਨਿਟ, ਠੀਕ ਹੈ। ਤੋ ਆਹ ਸਪਲਿਟਰ ਹੈ, ਪਰ ਇੱਥੇ ਆ ਇਹ ਟੋਟਲ ਮਾਰਜਨ OLT ਤੋਂ ਲੈ ਕੇ ONT ਤੱਕ 20 ਕਿਲੋਮੀਟਰ ਆ। ਸੋ ਇੱਥੇ ਇੱਕ ਇਹ ਪਲੱਸ ਪੁਆਇੰਟ ਹੈ, ਪਰ ਇਹਦੇ ਵਿੱਚ ਇਲੈਕਟ੍ਰੋਨਿਕਸ ਇਨਵੋਲਵਡ ਹੈ, ਇਹਦੇ ਵਿੱਚ ਇਲੈਕਟ੍ਰੋਨਿਕਸ ਇਨਵੋਲਵਡ ਹੈ, ਠੀਕ ਹੈ। ਇੱਥੇ ਪੈਸਿਵ ਟਰਮੀਨਲ ਤੇ ਅਸੀਂ ਕੋਈ ਇਹਨੂੰ એનર્ਜੀ ਨਹੀਂ ਦੇਣੀ, ਠੀਕ ਨਹੀਂ, ਮੇਰੀ ਗੱਲ ਪੱਲੇ ਪਈ? ਹੁਣ ਨੋਟ ਕਰਦੇ ਹਾਂ ਆਪਾਂ ਉਹਨੇ ਏ ਔਨ, ਹਾਂਜੀ ਹਾਂ। ਦੇਖੋ ਆ ਹੈਗੇ 4 ਕਮੈਂਟ, ਥੋੜਾ ਜਿਹਾ ਇਹਨੂੰ ਕੁਇਕਲੀ ਕੋਲ ਗੋ ਥਰੂ। ਆ ਉਹਨੇ ਐਟ ਏ ਗਲਾਂਸ ਕੰਪੈਰੀਜ਼ਨ ਦਿੱਤਾ, ਕਹਿੰਦਾ ਪੁਆਇੰਟ ਟੂ ਪੁਆਇੰਟ ਆਰਕੀਟੈਕਚਰ ਵੇਅਰ ਹੋਮ ਰਨ ਫਾਈਬਰ ਕਨੈਕਸ਼ਨ ਇਜ਼ ਐਸਟੈਬਲਿਸ਼ਡ ਬਿਟਵੀਨ ਸੈਂਟਰਲ ਆਫਿਸ ਐਂਡ ਐਂਡ ਯੂਜ਼ਰ। ਪੁਆਇੰਟ ਟੂ ਪੁਆਇੰਟ ਦਾ ਉਹ ਹੋਇਆ, ਤੇ ਜਿਹੜਾ ਪੈਸਿਵ ਆਪਟੀਕਲ ਉਹ ਪੁਆਇੰਟ ਟੂ ਮਲਟੀ ਪੁਆਇੰਟ ਆਰਕੀਟੈਕਚਰ ਹੈ। ਅਨਪਾਵਰਡ ਆ ਪਲੱਸ ਪੁਆਇੰਟ ਹੈ, ਅਨਪਾਵਰਡ ਫਾਈਬਰ ਆਪਟਿਕ ਸਪਲਿਟਰਸ, ਯਾਨੀ ਫਾਈਬਰ ਆਪਟਿਕ ਸਪਲਿਟਰ ਨੂੰ ਕੋਈ ਪਾਵਰ ਨਹੀਂ। ਅਨੇਬਲ ਏ ਸਿੰਗਲ ਆਪਟੀਕਲ ਫਾਈਬਰ ਟੂ ਸਰਵ ਮਲਟੀਪਲ ਐਂਡ ਪੁਆਇੰਟਸ, ਕਲੀਅਰ ਹੋ ਗਈ। ਜਿਹੜਾ ਫਾਈਬਰ ਆਪਟਿਕ ਦਾ ਸਪਲਿਟਰਸ ਹੈ ਉਹਨੂੰ ਕੋਈ ਪਾਵਰ ਨਹੀਂ, ਔਰ ਅਨੇਬਲ ਕੀ ਕਰਦਾ, ਇੱਕ ਸਿੰਗਲ ਆਪਟੀਕਲ ਫਾਈਬਰ ਨੂੰ ਅਨੇਬਲ ਕਰਕੇ ਬਹੁਤ ਸਾਰੇ ਮਲਟੀਪਲ ਐਂਡ ਪੁਆਇੰਟਸ ਨੂੰ ਉਹ ਸਰਵ ਕਰਦਾ। ਇੱਥੇ ਕੀ ਆ, ਵਨ ਲੇਜ਼ਰ ਟਰਾਂਸ ਰਿਸੀਵਰ ਇਜ਼ ਪਲੇਸਡ ਇਨ ਦੀ ਸੈਂਟਰਲ ਆਫਿਸ, ਵਾਈਲ ਦੀ ਅਦਰ ਵਨ ਇਨ ਐਟ ਦੀ ਇਜ਼ ਇਨ ਦੀ ਸਬਸਕ੍ਰਾਈਬਰ ਲੋਕੇਸ਼ਨ। ਆ ਕਲੀਅਰ ਹੋ ਗਈ, ਵਨ ਲੇਜ਼ਰ ਟਰਾਂਸ ਰਿਸੀਵਰ ਸੈਂਟਰਲ ਆਫਿਸ ਮਤਲਬ ਟਰਾਂਸਮੀਟਿੰਗ ਐਂਡ ਤੇ ਵੀ ਰੱਖਣਾ, ਤੇ ਦੂਜਾ ਸਬਸਕ੍ਰਾਈਬਰ ਐਂਡ ਤੇ ਵੀ ਰੱਖਣਾ। ਇੱਥੇ ਕੀ ਆ, ਕੰਸਿਸਟ ਆਫ ਐਨ OLT ਇਨ ਦੀ ਸੈਂਟਰਲ ਆਫਿਸ ਐਂਡ ਉਹ ਆਪਟੀਕਲ ਨੈਟਵਰਕ ਯੂਨਿਟਸ ਜਾਂ ਆਪਟੀਕਲ ਨੈਟਵਰਕ ਟਰਮੀਨਲਸ ਐਟ ਦੀ ਐਂਡ ਯੂਜ਼ਰ ਲੋਕੇਸ਼ਨ। ਇੱਥੇ ਕੀ ਆ, ਕਵਰਸ ਲੌਂਗਰ ਡਿਸਟੈਂਸ ਐਂਡ ਡਿਲੀਵਰਸ ਹਾਈ ਬੈਂਡਵਿਡਥ ਟੂ ਐਨੀ ਸਿੰਗਲ ਪੁਆਇੰਟ। ਇੱਥੇ ਕੀ ਆ, ਗਿਵਨ ਦੀ ਸੋਰੀ ਕੰਪੇਅਰ ਟੂ ਪੁਆਇੰਟ ਟੂ ਪੁਆਇੰਟ ਮਲਟ ਆਰਕੀਟੈਕਚਰ ਪੌਨ ਰਿਡਿਊਸ ਦੀ ਅਮਾਊਂਟ ਆਫ ਫਾਈਬਰ ਐਂਡ ਸੈਂਟਰਲ ਆਫਿਸ ਇਕਵਿਪਮੈਂਟ ਰਿਕੁਆਇਰਡ। ਸੋ ਆਹ ਇਹਦਾ ਪਲੱਸ ਪੁਆਇੰਟ ਹੈ। ਇੱਥੇ ਕੀ ਆ, ਗਿਵਨ ਦੀ ਹਾਇਰ ਕੋਸਟ ਟੂ ਮੇਨਟੇਨ ਦੀ ਰਿਕੁਆਇਰਡ ਇਲੈਕਟ੍ਰੋਨਿਕਸ, ਦਿਸ ਟਾਈਪ ਆਫ ਨੈਟਵਰਕ ਬ੍ਰਿੰਗਸ ਐਨ ਐਸੋਸੀਏਟਡ ਕੰਪਲੈਕਸਿਟੀ ਐਂਡ ਇਜ਼ ਇਨਹੈਰੈਂਟਲੀ ਮੋਰ ਐਕਸਪੈਂਸਿਵ ਟੂ ਆਪਰੇਟ। ਸੋ ਏ ਔਨ ਤੇ ਪੀ ਔਨ ਦੇ ਵਿੱਚ ਫਰਕ ਪਤਾ ਲੱਗ ਗਿਆ, ਠੀਕ ਹੈ। ਇਹ ਕਲੋਜ਼ਰ ਲੁੱਕ ਐਟ ਦੀ ਪੌਨਸ ਟੂ ਮੇਜਰ ਸਟੈਂਡਰਡ ਗਰੁੱਪਸ, ਇੰਸਟੀਚਿਊਟ ਆਫ ਇਲੈਕਟ੍ਰੀਕਲ ਇਲੈਕਟ੍ਰੋਨਿਕਸ ਇੰਜੀਨੀਅਰਸ IEEE ਐਂਡ ਦੀ ਟੈਲੀਕਮਿਊਨੀਕੇਸ਼ਨ ਸਟੈਂਡਰਡਾਈਜ਼ ਸੈਕਟਰ ਆਫ ਦੀ ITUT ਹੈਵ ਬੀਨ ਐਟ ਦੀ ਫੋਰ ਫਰੰਟ ਆਫ ਸਟੈਂਡਰਡ ਡਿਵੈਲਪਮੈਂਟ। ਦੇਰ ਆਰ ਸੈਵਰਲ ਟਾਈਪਸ ਆਫ ਕਾਮਨਲੀ ਯੂਜ਼ਡ ਪੌਂਟ ਟੈਕਨੋਲੋਜੀਜ਼। ਤੋ ਇਹੀ ਇਹ ਲੇਟੈਸਟ ਜਿਹੜੇ ਨੈਕਸਟ ਜਨਰੇਸ਼ਨ ਐਕਸੈਸ ਨੈਟਵਰਕ ਨੇ, ਇਹ ਪੌਨ ਜਿਹੜੇ ਆ ਪੈਸਿਵ ਆਪਟੀਕਲ ਨੈਟਵਰਕ। ਇਹਦੇ ਵਿੱਚ ਤੁਸੀਂ ਹੁਣ ਤਿੰਨ ਤਰ੍ਹਾਂ ਦੇ ਨੈਟਵਰਕ ਦੇਖਦੇ, 2 ਮਿੰਟ ਹੈਗਾ ਸਾਰੇ। ਜੀ ਪੌਨ ਮੀਨਸ ਗੀਗਾਬਿਟ ਪੌਨ, XG ਮੀਨਸ ਇੱਥੇ ਇਹ ਵੀ ਗੀਗਾਬਿਟ ਸਿਮਟ੍ਰੀਕਲ, ਤੇ ਐਕਸ ਮੀਨਸ ਇਹ 1G ਆ, 10G ਆ, ਠੀਕ ਹੈ ਨਾ, ਕਿੰਨਾ ਆ। ਤੇ ਜੀ ਫੋਰ ਗੀਗਾ ਗੀਗਾਬਿਟ, ਤੋ ਐਸ ਫੋਰ ਸਿਮਟ੍ਰੀਕਲ। NG ਇਹ ਹੈਗਾ ਆ ਨਿਊ ਜਨਰੇਸ਼ਨ ਪੌਨ ਟੂ, ਠੀਕ ਹੈ ਨਾ। ਜਿੱਦਾਂ ਹੁਣ ਦੇਖੋ, ਹੁਣ ਐਟ ਏ ਗਲਾਂਸ ਦੇਖੋ ਕੰਪੈਰੀਜ਼ਨ, ਮੈਂ ਕਰ ਦਿੰਦਾ, 1.5 ਮਿੰਟ ਰਹਿ ਗਿਆ। ਇਹ ਇੰਟਰਨੈਟ ਬੇਸਡ ਪ੍ਰੋਟੋਕਾਲ ਯੂਜ਼ਡ ਇਨ ਮੋਸਟ ਡਿਪਲੋਇਮੈਂਟਸ ਐਂਡ ਅਕੋਮੋਡੇਟਸ ਟੂਡੇ ਐਂਡ ਟੁਮਾਰੋਜ਼ ਡਿਮਾਂਡਿੰਗ ਐਪਲੀਕੇਸ਼ਨ ਓਨਲੀ। ਡਾਟਾ ਡਾਊਨਸਟ੍ਰੀਮ ਦੇ ਵਿੱਚ ਤਕਰੀਬਨ 2.5 GBPS ਹੈ, ਅਤੇ ਅਪਸਟ੍ਰੀਮ ਦੇ ਵਿੱਚ
ਕਿੰਨਾ ਆ 1.24 ਇਹਦਾ ਅੱਧ ਆ ਮੋਸਟਲੀ ਸਿੰਗਲ ਫਾਈਬਰ ਆਲਦੋ ਦੀ ਸਟੈਂਡਰਡ ਇਜ਼ ਸਪੈਸੀਫਾਈਡ ਐਜ਼ ਬੋਥ ਏ ਸਿੰਗਲ ਐਂਡ ਮਲਟੀਪਲ ਫਾਈਬਰ ਸਿਸਟਮ 10 ਜੀ ਪੌਨ 10 ਜੀ ਪੌਨ ਠੀਕ ਹੈ ਗੀਗਾਬਿਟ ਪੌਨ ਆਲਸੋ ਕਾਲਡ ਐਕਸ ਜੀ ਪੌਨ ਬੇਸਡ ਔਨ ITU-T ਆ ਇਹਦਾ ਸਟੈਂਡਰਡ ਹੈ ਇਜ਼ ਡਿਜ਼ਾਈਨ ਟੂ ਕੋਗਜੈਸਟ ਵਿਦ ਜੀ ਪੌਨ ਡਿਵਾਈਸਿਸ ਔਨ ਦੀ ਸੇਮ ਨੈਟਵਰਕ ਤੇ ਜਿਹੜਾ ਐਕਸ ਜੀ ਪੌਨ ਹੈ ਉਹ ਕੀ ਆ ਐਕਸ ਜੀ ਪੌਨ ਕੀ ਹੈ 10 ਜੀ ਬੀ ਪੀ ਐਸ ਸਿਮਿਟਰੀਕਲ ਇਹ ਸਿਮਿਟਰੀਕਲ ਹੈ ਤੋ ਦੋਨੋਂ ਪਾਸੇ ਜਿਹੜਾ ਡਾਟਾ ਰੇਟ ਸੇਮ ਡਾਊਨ ਵੇਲੇ ਵੀ ਤੇ ਅਪ ਵੇਲੇ ਵੀ ਸਿਮੈਟ੍ਰੀਕਲ ਬੈਂਡਵਿਡਥ ਇਜ਼ ਆਈਡੀਅਲ ਫੋਰ ਟੂਡੇਜ਼ ਬਿਜ਼ਨਸ ਸਰਵਿਸ ਐਂਡ ਮੋਬਾਈਲ ਬੈਕ ਹੌਲ ਡਿਲੀਵਰਸ 4 ਟਾਈਮਸ ਦੀ ਅਪਸਟ੍ਰੀਮ ਸਪੀਡ ਆਫ ਦੀ ਕਰੰਟ ਇਤੋਂ 4 ਗੁਣਾ ਜ਼ਿਆਦਾ ਰੈਲੇਟਿਵਲੀ ਈਜ਼ੀ ਟੂ ਸਕੇਲ ਅਪ ਐਗਜ਼ਿਸਟਿੰਗ ਐਂਡ ਫਾਈਬਰ ਐਂਡ ਦੀ ਰਿਸਪੌਂਸ ਟੂ ਡਿਮਾਂਡ ਲੈਸ ਕੋਸਟਲੀ ਠੀਕ ਹੈ ਕੋਐਗਜ਼ਿਸਟ ਵਿਦ ਕਰੰਟ ਜਨਰੇਸ਼ਨ ਜੀ ਪੌਨ ਟੈਕਨੋਲੋਜੀ ਇਹ ਦੇਖੋ ਨਿਊ ਜਨਰੇਸ਼ਨ 40 ਜੀ ਬੀ ਵਿੱਚ ਤੇ ਸਿਮਿਟਰੀਕਲ ਹੈ ਪੋਸੀਬਲੀ 80 ਜੀ ਬੀ ਵਿੱਚ ਇਨ ਫਿਊਚਰ ਹੈ ਤੋ ਬਣ ਗਿਆ ਨਾ ਸਪੀਡ ਜ਼ਿਆਦਾ ਤੋ ਇਸ ਕਰਕੇ ਬੇਟੇ ਹੁਣ ਮੈਨੂੰ ਲੱਗਦਾ 1 ਮਿੰਟ ਤੋਂ ਘੱਟ ਰਹਿ ਗਿਆ ਹੈਲੋ ਠੀਕ ਹੈ ਹੁਣ ਇੰਨਾ ਕੁ ਸਾਡਾ ਆਹ ਥੋੜ੍ਹਾ ਤੁਹਾਨੂੰ ਮੈਂ ਬਾਅਦ 'ਚ ਫਿਰ ਇੱਥੋਂ ਦੁਬਾਰਾ ਦੱਸੂਗਾ ਕਲੀਅਰ ਹੋ ਗਿਆ ਬੱਚਿਓ ਹੈਲੋ ਹਾਂਜੀ ਹਾਂਜੀ ਸਰ ਹਾਂ ਤੋ ਇਹ ਐਕਸਟ੍ਰੀਮਲੀ ਹਾਈ ਬੈਂਡਵਿਡਥ ਮਲਟੀਪਲ ਵੇਵਲੈਂਥ ਸੌਫਟਵੇਅਰ ਡਿਫਾਈਨਡ ਨੈਟਵਰਕਿੰਗ ਐਂਡ ਨਿਊ ਜਨਰੇਸ਼ਨ ਪੌਨ ਟੂ ਯੂਜ਼ ਅ ਸਿੰਗਲ ਫਾਈਬਰ ਐਂਡ ਡਿਫਰੈਂਟ ਪਰਪਸ ਹਾਈਬ੍ਰਿਡ ਐਂਡ ਟਾਈਮ ਰੇਟ ਵੇਵਲੈਂਥ ਡਿਵੀਜ਼ਨ ਮਲਟੀਪਲੈਕਸਿੰਗ ਅਪਰੋਚ ਹੈ ਹਾਈਬ੍ਰਿਡ ਵਿਦ ਟਾਈਮ ਐਂਡ ਵੇਵਲੈਂਥ ਡਿਵੀਜ਼ਨ ਮਲਟੀਪਲੈਕਸਿੰਗ ਠੀਕ ਹੈ तो पॉन टू जी पॉन कैन शेयर द ऑप्टिकल डिस्ट्रीब्यूशन नेटवर्क बेनिफिटिंग ऑपरेटर्स हु कंबाइन